यूट्यूब चैनल C5 तो मैं थोड़ा अपना तेंद्रपाल सिंह खालिस्तानी समूह दर्शकों का स्वागत करता हूँ। वाहिगुरु जी का खालसा, वाहिगुरु जी की फतेह। पंजाब दे विद्यक अदारियां दा जड़ा आला दुआला अते वातावरण है वह बहुत ज्यादा दूषित प्रदूषित हो चुका है। प्राइमरी स्कूल तो लैके यूनिवर्सिटी पद्धर तक आचरणहीन अध्यापकां अते विद्यार्थियों दीयां बहुत सारिया उदाहरणां साडे सामने पेश हो रही ने, जिहड़ी चिंता दा विशा है। वह धरती गुरु नानक दी वह धरती जिस धरती ते हड़प्पा मोहनजोदड़ो तों विश्व दा पहला विश्वविद्यालय आया होवे और जिथे गुरु नानक ने विद्या विचारी तां पर उपकारी दा जिहड़ा निशाना दिता होए ते उस निशाने दी मंजल जग ज्ञानी विरला आचारी जग पंडित विरला विचारी विचारते ते आचारते रखी होए और जिस दे मुतलक बड़ा स्पष्ट एक दंड प्रावधान भी रख दिता होए कि पढ़िया होवै गुनहगार तां उम्मी साधना मारिया ते उस दी न्याय प्रणाली लई भी फिर साबित कर दिता गया होए कि पढ़िया ते उम्मिया विचार अगे विचारिया। एक बहुत वड्डी व्याख्या है, इस पासे मैं नहीं जाना चाहता, पर अज जो कुछ भी पंजाबी यूनिवर्सिटी च होया उस दे मुतलक जो कुछ पंजाब दियां बाकी विद्यक अदारियां च हो रहा उस मुतलक विचार चर्चा करनी है बनती है कि साढ़े पहला तो अध्यापकों का जिसनों मापिया तो बाद दूजे नंबर से अध्यापक मापिओ मने जाते सन अध्यापकों का विचार आचार व्यवहार क्यों निगार च आ गया, फिर उन्होंने क्यों अपने विद्यार्थियों का भी बौद्धिक नपुंसकता वाला माहौल पैदा कर दिता। इसते लंबी गहरी बड़ी ही संवेदनशील गलबात असी करन जा रहे हैं सरदार इंदरजीत सिंह जी नाल। सरदार इंदरजीत सिंह जी बड़े रुझेवियां च बिजी ने ते अज साडे नाल ओह कॉल ते ही ने, वीडियो कॉल ते नहीं आ सकते क्योंकि और ड्राइविंग करते हुए साढ़े नाल गल सांझी कर रहे ने। ते आओ सरदार इंदरजीत सिंह जी दा असी स्वागत करदे आं। सरदार इंदरजीत सिंह जी वाहिगुरू जी का खालसा वाहिगुरू जी की फतेह। जी वाहिगुरू जी की फतेह। पहला तां तुहाडा बहुत बहुत शुक्रिया जी, तुसीं इन्ने मशरूफ हुंदे होए भी इह मेरे नाल टैलीफोन ते ही गलबात करनी दी मंजूरी दित्ती। इह सरदार साहब बड़ा वड्डा इक खफा पैदा हो गया पंजाब विच, जिहड़ी पनीरी आ रही है सिर्फ साखर आ रही है, सिर्फ अंगूठा छा पिया कह लो कि पढ़े लिखे भी अज्ञानी ने और इस म्यार विच जिहड़े साडे विद्यार्थियों दे नाल अध्यापकां दा संबंध हुंदा सी उह भी बड़ा निकार पा गया। ਇਹ ਨਿਕਾਰ ਕਿਉਂ ਆਇਆ ਜਦਕਿ ਗੁਰੂ ਨਾਨਕ ਦੀ ਧਰਤੀ ਤੇ ਬੜੇ ਵੱਡੇ ਔਰ ਬੜੇ ਸੁੱਚੇ ਮਿਆਰ ਪੈਦਾ ਕੀਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਔਰ ਵਿਦਿਆਲਿਆ ਵੀ ਬੜੇ ਵੱਡੇ ਤੇ ਬੜੇ ਸੁੱਚੇ ਦਿੱਤੇ ਗਏ ਤੇ ਆਖਿਰ ਪੰਜਾਬ ਇਹ ਗਰਕਿਆ ਕਿਵੇਂ ਗਿਆ ਜੀ? ਤੁਸੀਂ ਆਪਣੇ ਸ਼ੁਰੂਆਤੀ ਭੂਮਿਕਾ ਦੇ ਵਿੱਚ ਗੱਲ ਕੀਤੀ ਆ ਵਿਚਾਰ ਦੀ ਤੇ ਆਚਾਰ ਦੀ ਜੀ। ਸੋ ਜਿਹੜਾ ਆਚਾਰ ਆ ਉਹ ਵਿਚਾਰ ਦੇ ਨਾਲ ਹੀ ਚੱਲਦਾ, ਜਿਹੋ ਜਿਹੇ ਵਿਚਾਰ ਹੋਣਗੇ ਉਹੋ ਜਿਹੇ ਆਚਾਰ ਹੋਣਗੇ ਜੀ। ਤੇ ਜਿਹੜੀ ਐਜੂਕੇਸ਼ਨ ਸਾਡੇ ਭਾਰਤ ਦੇ ਵਿੱਚ ਆਈ ਆ, ਖਾਸ ਤੌਰ 'ਤੇ ਪੰਜਾਬ 'ਚ ਲਿਆਂਦੀ ਗਈ, ਇਹ 60ਵੇਂ ਦਹਾਕੇ ਤੋਂ ਸ਼ੁਰੂ ਹੁੰਦੀ ਹੈ ਜ਼ਿਆਦਾਤਰ। 70ਵੇਂ ਦਹਾਕੇ ਦੇ ਵਿੱਚ ਆਮ ਘਰਾਂ ਦੇ ਬੱਚੇ ਜਿਹੜੇ ਸੀ ਉਹ ਕਾਲਜਾਂ ਤੇ ਯੂਨੀਵਰਸਿਟੀਆਂ 'ਚ ਜਾਣੇ ਸ਼ੁਰੂ ਕਰਦੇ ਜੀ। ਸੋ ਇਹ 50 ਸਾਲ ਦਾ ਸਮਾਂ ਇਸ ਨੂੰ ਲੰਘ ਗਿਆ। ਹੁਣ ਇਹ ਸੀ ਕਿ ਜਿਹੜੀ ਇਹ ਪੜ੍ਹਾਈ ਲਿਆਂਦੀ ਗਈ, ਐਜੂਕੇਸ਼ਨ ਲਿਆਂਦੀ ਗਈ, ਇਸ ਦੇ ਉੱਤੇ ਸਿੱਧਮ ਸਿੱਧਾ ਜਿਹੜਾ ਕੰਟਰੋਲ ਸੀ ਉਹ ਸੀਗਾ ਖੱਬੇ ਪੱਖੀ ਵਿਚਾਰਧਾਰਾ ਦਾ। ਜਦੋਂ ਤੁਸੀਂ ਗੱਲ ਪੰਜਾਬ ਦੀ ਮੋਹਨ ਜੋਦੜੋ ਦੀ ਇੰਡਸ ਵੈਲੀ ਸਿਵਲਾਈਜੇਸ਼ਨ ਦੀ ਗੱਲ ਕਰਦੇ ਹੋ ਤੇ ਉਸ ਤੋਂ ਬਾਅਦ ਆਪਾਂ ਗੁਰੂ ਨਾਨਕ ਪਾਤਸ਼ਾਹ ਤੇ ਗੱਲ ਕਰਦੇ ਹਾਂ, ਅਸਲ ਦੇ ਵਿੱਚੋਂ ਸਾਡੇ ਆਚਾਰ ਚੋਂ ਖਤਮ ਹੋ ਗਈ। ਸਾਡੇ ਆਚਾਰ ਚੋਂ ਖਤਮ ਇਸ ਕਰਕੇ ਹੋ ਗਈ ਕਿਉਂਕਿ ਉਹ ਸਾਡੇ ਵਿਚਾਰ ਚੋਂ ਵੀ ਚਲੀ ਗਈ ਜੀ।
ਮੈਨੂੰ ਨਹੀਂ ਦਿਖਦਾ ਕਿ ਕਿਤੇ ਵੀ ਵਿਚਾਰ ਦੇ ਅੰਦਰ ਕਿਸੇ ਵੀ ਚੰਗੇ ਕਾਲਜ ਸਕੂਲ ਦੇ ਅੰਦਰ ਉਹ ਵਿਚਾਰ ਕੀਤੀ ਜਾਂਦੀ ਹੋਵੇ। ਜੀ ਸੋ ਖਾਸ ਤੌਰ 'ਤੇ ਜਦੋਂ ਸਾਡਾ ਆਮ ਬੰਦਾ ਮੋਸਟਲੀ ਪਹਿਲਾਂ ਦੇ ਪਰਿਵਾਰ ਨਾਰਮਲ ਹੀ ਅਨਪੜ੍ਹ ਸੀ ਜ਼ਿਆਦਾ ਔਨ ਐਵਰੇਜ, ਜਦੋਂ ਉਹ ਸਕੂਲਾਂ ਦੇ ਵਿੱਚ ਕਾਲਜਾਂ 'ਚ ਗਏ ਨੇ ਤਾਂ ਉਹਨਾਂ ਨੂੰ ਜਾਂਦਿਆਂ ਨੂੰ ਲਾਲ ਕਿਤਾਬ ਫੜਾ ਦਿੱਤੀ ਗਈ। ਨਾ ਜੀ ਤਾਂ ਮਾਂ ਬਾਪ ਵੱਲੋਂ ਉਹਨਾਂ ਨੂੰ ਕੋਈ ਗੁਰਬਾਣੀ ਦੇ ਆਧਾਰਿਤ ਜਾਣਕਾਰੀ ਜਾਂ ਸਿਖਲਾਈ ਸੀ, ਨਾ ਸਾਡੀਆਂ ਜਿਹੜੀਆਂ ਸੰਸਥਾਵਾਂ ਸੀ ਸਿੱਖਾਂ ਦੀਆਂ, ਖਾਸ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਸਿੰਘ ਸਭਾਵਾਂ ਬਣੀਆਂ ਹੋਈਆਂ ਸੀ, ਉਹਨਾਂ ਵੱਲੋਂ ਕੋਈ ਵਿਚਾਰਧਾਰਕ ਤੌਰ ਦੇ ਉੱਤੇ ਗੁਰੂ ਨਾਨਕ ਦਾ ਫਲਸਫਾ ਲਾਗੂ ਹੋ ਰਿਹਾ ਸੀ। ਤੇ ਜਿਹੜੀ ਇਹ ਲੈਫਟ ਲਿਬਰਲ ਸਿਸਟਮ ਹੈਗਾ, ਕੈਮਿਨਿਜ਼ਮ ਹੈਗਾ, ਇਹ ਇੱਕ ਬੜਾ ਤੁਹਾਨੂੰ ਖਾਸ ਤੌਰ 'ਤੇ ਯੂਥ ਨੂੰ ਬਹੁਤ ਭਾਉਂਦਾ, ਕਿਉਂਕਿ ਉਹ 'ਚ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕੀਤੀਆਂ ਗਈਆਂ ਨੇ। ਇਹ ਬਾਅਦ ਦੇ ਵਿੱਚ ਜਾ ਕੇ ਮਚਿਓਰ ਬੰਦਾ ਹੋ ਕੇ ਪਤਾ ਲੱਗਦਾ ਕਿ ਇਹ ਗੱਲਾਂ ਹੀ ਸੀਗੀਆਂ, ਇਹਦਾ ਤਾਂ ਫਾਇਦਾ ਕੁਛ ਨਹੀਂ ਹੋਇਆ। ਜੀ ਸੋ ਇਹ ਸਾਡੇ ਬੱਚਿਆਂ ਨੂੰ 60ਵੇਂ ਦਹਾਕੇ ਦੇ ਵਿੱਚ ਮਾਰਕਸਿਜ਼ਮ ਸੋਸ਼ਲਿਜ਼ਮ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਗਿਆ, ਤੇ ਉਸ ਦੇ ਨਾਲ ਨਾਲ ਟੀਚਰ ਜਿਹੜੇ ਆਈ ਗਏ ਉਹ ਉਸ ਵਿਚਾਰਧਾਰਾ ਦੇ ਆਈ ਗਏ। ਜੀ ਤੇ ਉਸ ਵਿਚਾਰਧਾਰਾ ਦੀ ਇੱਕ ਗੱਲ ਇਹ ਆ ਕਿ ਮੈਰਿਜ ਬਾਰੇ ਕਾਰਲ ਮਾਰਕਸ ਦੇ ਕੁਛ ਬਿਆਨ ਇਹ ਸੀਗੇ ਕਿ ਇਹ ਤਾਂ ਇੰਸਟੀਟਿਊਸ਼ਨ ਆ ਸਰਮਾਏਦਾਰਾਂ ਵੱਲੋਂ ਬਣਾਈ ਗਈ, ਇਹ ਔਰਤ ਨੂੰ ਇੱਕ ਬੱਚੇ ਪੈਦਾ ਕਰਨ ਵਾਲਾ ਔਜ਼ਾਰ ਸਮਝਦੀ ਆ। ਉਹ ਇੱਥੋਂ ਤੱਕ ਵੀ ਗਿਆ ਕਿ ਔਰਤ ਦਾ ਮੈਰਿਜ ਹੋਣੀ ਹੋ ਨਹੀਂ ਚਾਹੀਦੀ, ਮੈਰਿਜ ਖਤਮ ਕਰ ਦਿਓ, ਜੀ ਔਰਤ ਨੂੰ ਖੁੱਲ ਹੋਵੇ ਕਿ ਉਹ ਜਿਸ ਮਰਜ਼ੀ ਬੰਦੇ ਦੇ ਨਾਲ ਸੌਵੇ, ਜਿੱਥੇ ਜਾਵੇ, ਉਸ ਦੇ ਬੱਚੇ ਸਰਕਾਰ ਦੀ ਪ੍ਰੋਪਰਟੀ ਹੋਣ, ਉਹਨਾਂ ਨੂੰ ਸਰਕਾਰ ਪਾਵੇ। ਹੁਣ ਤੁਸੀਂ ਮੈਨੂੰ ਸਮਝਾਓ ਇਹ ਸਵਾਲ, ਹੁਣ ਮੈਂ ਤੁਹਾਡੇ ਤੇ ਵਾਪਸ ਲੈ ਕੇ ਆਉਣਾ ਜੀ ਕਿ ਇਹੋ ਜਿਹੇ ਸਿਸਟਮ ਦੇ ਵਿੱਚ ਜਿੱਥੇ ਮੰਨ ਲਓ ਔਰਤ ਨੂੰ ਖੁੱਲ੍ਹ ਲਾ ਕੇ ਉਹ ਰੋਜ਼ ਆਪਣਾ ਬੰਦਾ ਬਦਲ ਦੇਵੇ, ਜੀ ਉੱਥੇ ਦਾ ਸਮਾਜ ਫਿਰ ਕਿਹੋ ਜਿਹਾ ਹੋਊਗਾ, ਮੈਨੂੰ ਸਮਝਾਓ ਜ਼ਰਾ। ਇਹ ਤਾਂ ਕਾਰਲ ਮਾਰਕਸ ਦੀ ਥਿਉਰੀ ਜਿਹੜੀ ਤੁਸੀਂ ਦੱਸੀ ਹੈ ਸਮਾਜਕ ਉਥਲ ਪੁਥਲ ਕਰਨ ਵਾਲੀ ਨਹੀਂ, ਸਮਾਜ ਦਾ ਨਿਗਾਰ ਕਰਕੇ ਸਮਾਜਕ ਆਧਾਰ ਨੂੰ ਹੀ ਖਤਮ ਕਰਨ ਵਾਲੀ ਹੈ ਜੀ। ਹੁਣ ਬੜੀ ਸਪਸ਼ਟ ਜਿਹੀ ਗੱਲ ਹੈ ਕਿ ਜੇ ਇਸ ਥਿਉਰੀ ਦੇ ਮਰਦ ਪ੍ਰਧਾਨ, ਵੀ ਮਰਦ ਪ੍ਰਧਾਨ ਥਿਉਰੀ ਹੋ ਗਈ ਜੀ, ਜਿਸ ਵਿੱਚ ਔਰਤ ਨੂੰ ਇਸਤੇਮਾਲ ਦੀ ਚੀਜ਼ ਮੰਨਿਆ ਗਿਆ ਤੇ ਮਰਦ ਤੋਂ ਸਾਰੀਆਂ ਜ਼ਿੰਮੇਵਾਰੀਆਂ ਖੋਹ ਲਈਆਂ ਕਿ ਵੀ ਹਾਂ ਬੱਚੇ ਵੀ ਫਿਰ ਜੇ ਹੁੰਦੇ ਨੇ ਤੇ ਉਹ ਸਟੇਟ ਪਾਲੇ, ਸੇਟ ਪਾ ਲੇ। ਤੇ ਹਾਂ ਮਤਲਬ ਮਰਦ ਤਾਂ ਇੱਕ ਅਯਾਸ਼, ਇੱਕ ਕਹਿ ਲਓ ਜਨਾਨੀ ਬਾਜ਼ੀ ਬਣਾ ਕੇ ਰੱਖ ਦਿੱਤਾ ਗਿਆ ਫਿਰ ਐਸੀ ਚ, ਜੀ ਜੇ ਸਿੱਧੀ ਬਿਲਕੁਲ ਸਿੱਧੀ ਜੇ ਅਸੀਂ ਗੱਲ ਕਰੀਏ। ਤੇ ਜੇ ਜੀ ਅਜਿਹੀ ਮਾਨਸਿਕਤਾ ਵਾਲੇ ਅਧਿਆਪਕ ਜਿਹੜੇ ਕਿ ਆਰੋਪ ਤਥਾ ਕਥਾ ਤੌਰ ਤੇ ਇੱਥੇ ਡਾਕਟਰ ਸੁਰਜੀਤ ਤੇ ਵੀ ਲੱਗੇ ਨੇ ਪਟਿਆਲਾ ਯੂਨੀਵਰਸਿਟੀ ਚ, ਤੇ ਜੇ ਅਧਿਆਪਕ ਇਸ ਪੱਧਰ ਦੇ ਨਿਗਾਰ ਦੇ ਹੀ ਸਾਡੇ ਸਕੂਲਾਂ ਚ ਆ ਜਾਣਗੇ ਤੇ ਲਾਲ ਕਿਤਾਬ ਨੂੰ ਨਾਲ ਲੈ ਕੇ ਆਣਗੇ ਤੇ ਫਿਰ ਤਾਂ ਮਾਰਕਸ ਦੀ ਜ਼ਿੰਦਗੀ ਨੂੰ ਹੀ ਨਾਲ ਲੈ ਕੇ ਆਣਗੇ ਜੀ। ਤੇ ਮੈਂ ਤਾਂ ਮਾਰਕਸ ਦੀ ਜ਼ਿੰਦਗੀ ਵਿੱਚ ਵੀ ਇਹ ਸਾਰਾ ਕੁਛ ਹੀ ਪੜਿਆ ਜੀ ਕਿ ਉਹ ਵੀ ਇੱਕ ਅਯਾਸ਼ ਜਨਾਨੀਬਾਜ਼ ਧੋਖੇਬਾਜ਼, ਮੈਨੂੰ ਤਾਂ ਇਹੀ ਸਾਰਾ ਕੁਛ ਲੱਭਿਆ ਜੀ ਉਹਦੇ ਵਿੱਚ ਵੀ। ਤੁਹਾਡੇ ਕੀ ਵਿਚਾਰ ਹੈ ਜੀ ਫਿਰ? ਬਿਲਕੁਲ ਜੀ, ਮਾਰਕਸ ਜਿਹੜਾ ਸੀਗਾ ਉਹਦੀ ਜੇ ਆਪਾਂ ਨਿੱਜੀ ਜ਼ਿੰਦਗੀ ਨੂੰ ਧਿਆਨ ਨਾਲ ਦੇਖੀਏ ਤਾਂ ਉਹ ਔਰਤ ਨੂੰ ਆਪਣੇ ਮਹਿਬੂਬ ਨੂੰ ਵੀ ਬੇਵਫਾ ਕਹਿ ਕੇ ਬਣਾਉਂਦਾ ਸੀ, ਔਰਤ ਨੂੰ ਉਹ ਬੇਵਫਾ ਹੀ ਕਹਿੰਦਾ ਸੀ, ਜੀ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਿਰੇ ਦਾ ਬੇਵਫਾ ਸੀ, ਅਜਾਸ਼ ਸੀ, ਵੂਮੈਨਾਈਜ਼ਰ ਸੀ ਜਾਂ ਕਹਿ ਦਈਏ ਜਨਾਨੀਬਾਜ਼ ਸੀ, ਜੀ ਔਰ ਨਸ਼ੇ ਦੇ ਵਿੱਚ ਉਹ ਟੱਲੀ ਰਹਿੰਦਾ ਸੀ। ਜੀ ਹੁਣ ਉਸ ਨੂੰ ਮੰਨਣ ਵਾਲੇ ਵੀ ਫਿਰ ਉਹੋ ਜਿਹੇ ਹੋਣਗੇ ਜਿਹੜੇ ਉਹਨੂੰ ਫੋਲੋ ਨੈਚੁਰਲੀ, ਕਰਦੇ ਨੇ, ਤੇ ਉਹਨੂੰ ਫਿਰ ਬਿਲਕੁਲ ਜਿਹੜਾ ਫੋਲੋ ਕਰਨ ਵਾਲੇ ਟੀਚਰ ਅਧਿਆਪਕ ਇਹੋ ਜਿਹੇ ਨੇ, ਤੇ ਫਿਰ ਉਹਨਾਂ ਦੇ ਜਿਹੜੇ ਜਿਹੜੇ ਬੱਚਿਆਂ ਨੂੰ ਉਹ ਪੜ੍ਹਾ ਕੇ ਅੱਗੇ ਕੱਢਣਗੇ ਉਹ ਬੱਚੇ ਵੀ ਉੱਦਾਂ ਦੇ ਆਉਣਗੇ। ਬਿਲਕੁਲ ਇੱਕ ਕਹਾਵਤ ਆ ਕਿ ਜਿਹੜੀ ਨਿੰਮ ਹੁੰਦੀ ਆ
ਜੇ ਆਪਾਂ ਕਹੀਏ ਵੀ ਉਹਨੂੰ ਅੰਬ ਲੱਗ ਜਾਣਗੇ ਜਾਂ ਉਹਨੂੰ ਬੇਰ ਮਿੱਠੇ ਬੇਰ ਲੱਗ ਜਾਣਗੇ ਜਾਂ ਸੇਬ ਲੱਗ ਜਾਣਗੇ, ਇਹ ਖਾਬ ਤਾਂ ਦੇਖ ਸਕਦੇ ਆਪਾਂ, ਪਰ ਅਸਲ ਦੇ ਵਿੱਚ ਨਿੰਮ ਨੂੰ ਤਾਂ ਕੌੜੇ ਨਿਮੋੜੀਆਂ ਲੱਗਣਗੀਆਂ ਤੇ ਮਿੱਠੇ ਬੇਰ ਤਾਂ ਫਿਰ ਬੇਰੀਆਂ ਨੂੰ ਲੱਗਣਗੇ ਜਾਂ ਮਿੱਠੇ ਅੰਬ ਤਾਂ ਅੰਬਾਂ ਨੂੰ ਲੱਗਣਗੇ। ਜੀ ਸੋ ਜਿਹੋ ਜਿਹਾ ਕੁਛ ਅਸੀਂ ਪਾ ਰਹੇ ਹਾਂ ਉਹੀ ਕੁਛ ਉਸ ਤੋਂ ਬਾਹਰ ਆ ਰਿਹਾ। ਮਾਰਕਸ ਬਾਰੇ ਮੈਂ ਥੋੜ੍ਹੀ ਜਿਹੀ ਗੱਲ ਕੁਛ ਕੁ ਗੱਲਾਂ ਕਲੀਅਰ ਕਰ ਦਈਏ ਆਪਾਂ ਅੱਗੇ ਤੁਰਨ ਤੋਂ ਪਹਿਲਾਂ। ਜੀ ਮਾਰਕਸ ਬਾਰੇ ਇੱਕ ਮੌਕਾ ਆਇਆ ਕਿ ਜੀ ਉਸ ਕੋਲ ਪੈਸੇ ਦੀ ਕਮੀ ਹੋ ਗਈ, ਬਹੁਤ ਜ਼ਿਆਦਾ ਪੈਸੇ ਦੀ ਕਮੀ ਹੋ ਗਈ। ਉਹ ਆਪਣੀ ਵਾਈਫ ਜੈਨੀ ਜਿਹੜੀ ਕਿ ਉਹਨੂੰ ਬਹੁਤ ਪਿਆਰ ਕਰਦੀ ਸੀ, ਅਮੀਰ ਵੀ ਬੜੀ ਸੀ ਜੀ, ਬੜੀ ਅਮੀਰ ਵੀ ਸੀ, ਉਸ ਨੂੰ ਬਹਾਨਾ ਲਾ ਕੇ ਕਿ ਮੈਂ ਆਪਣੇ ਚਾਚੇ ਕੋਲੋਂ ਜਾ ਕੇ ਪੈਸੇ ਲੈ ਕੇ ਆਉਣਾ। ਉਹਦਾ ਚਾਚਾ ਯੂਰਪ ਦੇ ਕਿਸੇ ਦੂਜੇ ਦੇਸ਼ ਚ ਰਹਿੰਦਾ ਸੀ, ਉਹ ਮੈਨੂੰ ਦੇਸ਼ ਜਰਮਨੀ ਦੇ ਕਿਸੇ ਆਸ ਪਾਸ, ਹਾਲੈਂਡ ਦੀ ਹੈ ਜੀ ਗੱਲ, ਸ਼ਾਇਦ ਹਾਲੈਂਡ ਦੀ ਹੈ ਇਹ ਗੱਲ, ਹਾਂ। ਤੇ ਉੱਥੇ ਚਲਿਆ ਗਿਆ, ਪੈਸੇ ਪੂਸੇ ਤਾਂ ਭੁੱਲ ਗਿਆ, ਉੱਥੇ ਆਪਣੀ ਚਚੇਰੀ ਭੈਣ ਦੇ ਨਾਲ ਹੀ ਇਹ ਕੰਮ ਸ਼ੁਰੂ ਕਰ ਲਿਆ। ਠੀਕ ਹੈ ਜੀ, ਹੁਣ ਤੁਸੀਂ ਇਹ ਦੱਸੋ ਵੀ ਉਸਦੀ ਭੈਣ ਦਾ ਨਾਮ ਸੀ ਨਨੇਟੀ, ਉਹ ਬੰਦਾ ਕਿਸ ਕਦਰ ਘਟੀਆ ਹੋਊਗਾ ਕਿ ਜਿਸਨੇ ਆਪਣੀ ਭੈਣ ਹੀ ਸੀ ਚਾਚੇ ਦੀ ਧੀ ਬੇਟੀ ਹੋਵੇ ਤੇ ਉਸ ਨਾਲ ਉਹ ਕੰਮ ਕਰਨ ਲੱਗ ਗਿਆ। ਉੱਥੇ ਦੋ ਤਿੰਨ ਮਹੀਨੇ ਰਹਿ ਕੇ ਇਹੀ ਕੁਛ ਕਰਦਾ ਰਿਹਾ। ਬਿਲਕੁਲ, ਤੇ ਉਸ ਨੂੰ ਫੋਲੋ ਕਰਨ ਵਾਲੇ ਇਹ ਮਾਸਟਰ ਜਿਹੜੇ ਸਾਡੇ ਸਕੂਲਾਂ ਕਾਲਜਾਂ ਚ ਪੜ੍ਹਾ ਰਹੇ ਨੇ, ਇਹਨਾਂ ਦੇ ਕਰੈਕਟਰ ਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਸਪਸ਼ਟ ਨਜ਼ਰ ਨਹੀਂ ਆ ਰਹੀਆਂ? ਬਿਲਕੁਲ ਸਪਸ਼ਟ ਹੈ ਜੀ, ਪੰਜਾਬ ਦਾ ਮਾਹੌਲ ਸਾਰਾ ਲਾਲ ਕਿਤਾਬ ਵਾਲੇ ਕਮਿਊਨਿਸਟਾਂ ਨੇ ਹੀ ਸਾਰਾ ਵਿਗਾੜਿਆ ਜੀ, ਤੇ ਉਹਨਾਂ ਨੇ ਫਿਰ ਸਕੂਲੀ ਪੱਧਰ ਤੋਂ ਲੈ ਕੇ, ਕਿਉਂਕਿ ਸਕੂਲੀ ਪੱਧਰ ਵਿੱਚ ਵੀ ਇਹ ਰਿਸ਼ਤੇ ਬੜੇ ਇਹਨਾਂ ਨੇ ਗੰਦ ਪਾਏ, ਤੇ ਮੈਂ ਮਾਰਕਸ ਦੇ ਲਫਜ਼ਾਂ ਵਿੱਚ ਹੀ ਕਹਿਣਾ ਚਾਹੁੰਦਾ, ਪੰਜਾਬ ਦੇ ਇਹਨਾਂ ਕਮਿਊਨਿਸਟ ਵਿਦਿਆਰਥੀਆਂ ਨੂੰ ਵੀ ਤੇ ਲੈਕਚਰਾਰਾਂ ਨੂੰ ਵੀ ਤੇ ਟੀਚਰਾਂ ਨੂੰ ਵੀ। ਮਾਰਕਸ ਨੇ ਇੱਕ ਵਾਰੀ ਕਿਹਾ ਕਿਤੇ ਕਿ ਮੈਂ ਸਿਰੇ ਦਾ ਗੰਦ ਖਾ ਲਿਆ, ਤੇ ਮਤਲਬ ਹੈ ਸਾਰੇ ਹੀ ਗੰਦ ਖਾਣੇ ਹੀ ਨੇ ਜੀ, ਤੇ ਗੰਦ ਖਾ ਕੇ ਵੀ ਆਪਣੇ ਆਪ ਨੂੰ ਵਿਦਵਾਨ ਆਖਦੇ ਨੇ ਤੇ ਸਮਾਜ ਨੂੰ ਗੰਦਾ ਕਰਦੇ ਨੇ। ਤੇ ਫਿਰ ਪੰਜਾਬ ਦੀ ਤਾਂ ਜੀ ਜੇ ਦੇਖਿਆ ਜਾਏ ਪ੍ਰਾਇਮਰੀ ਐਜੂਕੇਸ਼ਨ ਤੋਂ ਲੈ ਕੇ ਹਾਇਰ ਐਜੂਕੇਸ਼ਨ ਤੱਕ ਤੇ ਈਵਨ PhD ਲੈਵਲ ਤੱਕ ਵੀ, ਤੇ ਦੂਸਰੇ ਪਾਸੇ ਜੇ ਰਿਲੀਜੀਅਸ ਫੈਕਟਰ ਦੇਖਿਆ ਜਾਏ ਤੇ ਖਾਲਸਾ ਕਾਲਜਾਂ ਤੱਕ ਵੀ ਇਹ ਸਾਰੇ ਕਮਿਊਨਿਸਟ ਹੀ ਭਰੇ ਪਏ ਨੇ ਜੀ, ਸਾਰੇ ਕਮਿਊਨਿਸਟ ਭਰੇ ਪਏ ਨੇ। ਸਾਨੂੰ ਵੀ, ਤੁਸੀਂ ਸ਼ਾਇਦ ਸਭ ਤੋਂ ਵੀ ਪਹਿਲਾਂ ਇਹਨਾਂ ਕਾਲਜਾਂ 'ਚ ਲੰਘੇ ਹੋ, ਜਦੋਂ ਅਸੀਂ ਸਕੂਲਾਂ ਕਾਲਜਾਂ 'ਚ ਸੀ ਉਦੋਂ ਹਲੇ ਇੰਨਾ ਨਿਘਾਰ ਨਹੀਂ ਸੀ ਆਇਆ, ਪਰ ਆਪਸ ਦੇ ਵਿੱਚ ਕੋਲੀਗਸ ਜਿਹੜੇ ਟੀਚਰ ਹੁੰਦੇ ਸੀ ਉਹਨਾਂ ਦੇ ਸੰਬੰਧ ਆਮ ਦੇਖਣ ਨੂੰ ਮਿਲ ਜਾਂਦੇ ਸੀ, ਔਰ ਕਿਤੇ ਕਿਤੇ ਸਟੂਡੈਂਟ ਅਤੇ ਟੀਚਰ ਦੇ ਸੰਬੰਧ ਵੀ ਸਾਨੂੰ ਨਜ਼ਰ ਆਉਣ ਲੱਗ ਗਏ ਸੀ। ਉਹ ਜਿਹੜੇ ਸੰਬੰਧ ਸੀ ਜੀ ਉਹ ਇਸ ਲੈਵਲ ਤੱਕ ਚਲੇ ਗਏ, ਜਦੋਂ ਬੱਚੇ ਕਾਲਜ 'ਚ ਚਲੇ ਜਾਂਦੇ ਸੀ ਤਾਂ ਉਸਤਾਦ ਜਿਹੜਾ ਸੀ, ਅਸੀਂ ਦੇਖੇ ਸੀ ਕਿ ਉਹ ਆਪਣੇ ਸਟੂਡੈਂਟ ਨਾਲ ਬੈਠ ਕੇ ਸ਼ਰਾਬ ਵੀ ਪੀ ਲੈਂਦੇ ਸੀ, ਜਰਦਾ ਵੀ ਲਾਉਂਦੇ ਦੇਖੇ ਨੇ ਆਮ ਹੀ, ਉਹ ਆਪਣੇ ਸਟੂਡੈਂਟ ਨੂੰ ਉਕਸਾਉਂਦੇ ਵੀ ਦੇਖੇ ਨੇ ਕਿ ਇੱਧਰ ਉੱਧਰ ਭਾਈ ਨਿਗਾਹ ਮਾਰ ਲਿਆ ਕਰੋ, ਇੱਧਰ ਉੱਧਰ ਵੀ ਝਾਕਿਆ ਕਰੋ। ਇੱਥੋਂ ਤੱਕ ਕਿ ਜਿਹੜੀਆਂ ਫੀਮੇਲ ਟੀਚਰਸ ਹੁੰਦੀਆਂ ਸੀ ਕਈ ਤਾਂ ਉਹ ਵੀ ਇਹੋ ਜਿਹੀਆਂ ਗੱਲਾਂ ਕਰ ਜਾਂਦੀਆਂ ਸੀ। ਤਾਂ ਹੁਣ ਇਹ ਦੱਸੋ ਸਮਝਾਓ ਕਿ ਅਸੀਂ ਕਰ ਕੀ ਰਹੇ ਸੀ ਸਮਾਜਿਕ ਤੌਰ ਦੇ ਉੱਤੇ, ਉਹਨੂੰ ਆਪਾਂ ਦੇਖੀਏ ਜਿਹੜਾ ਪੇਰੈਂਟਸ ਆ ਨਾ, ਮਾਂ ਬਾਪ ਆ, ਉਹਨਾਂ ਦੀ ਇੱਕ ਮੈਂ ਸਵਾਲ ਤੁਹਾਡੇ ਤੋਂ ਪੁੱਛਦਾ ਕਿ ਮਾਂ ਬਾਪ ਦੀ ਸਭ ਤੋਂ ਵਧੀਆ ਅਤੇ ਉਹਨਾਂ ਦੀ ਸਭ ਤੋਂ ਵੱਡੀ ਖਾਸ ਪੂੰਜੀ ਕੀ ਹੋ ਸਕਦੀ ਹੈ, ਕੀ ਹੁੰਦੀ ਹੈ? ਉਹਨਾਂ ਦੇ ਬੱਚੇ ਜੀ, ਉਹਨਾਂ ਦੇ ਬੱਚੇ ਹੁੰਦੇ ਨੇ, ਬਿਲਕੁਲ ਸਾਰੀ ਜ਼ਿੰਦਗੀ ਉਹਨਾਂ ਤੇ ਲੁਟਾ ਦਿੰਦੇ ਨੇ ਜੀ, ਉਹਨਾਂ ਤੇ ਲੁਟਾ ਦਿੰਦੇ ਨੇ। ਪਰ ਤੁਸੀਂ ਕਦੇ ਦੇਖਿਆ ਕਿ ਮਾਂ ਬਾਪ ਸੀਰੀਅਸਲੀ ਜਾ ਕੇ ਕਦੇ ਉਹਨਾਂ ਨੇ ਨੋਟ ਕੀਤਾ ਹੋਵੇ ਕਿ ਜਿਹੜੇ ਟੀਚਰਾਂ ਨੂੰ, ਜਿਹੜੇ ਅਧਿਆਪਕਾਂ ਦੇ ਪੱਲੇ ਅਸੀਂ ਆਪਣੇ ਬੱਚੇ ਪਾ ਰਹੇ ਹਾਂ ਉਹ ਅਧਿਆਪਕ ਕਿਹੋ ਜਿਹੇ ਨੇ?
ਹੋ ਕੀ ਰਿਹਾ ਸੀ? ਉਹ ਕਹਿੰਦੇ ਨੇ ਨਾ ਕਿ ਗੁੜ ਦੇ ਵਿੱਚ ਪਾ ਕੇ ਜ਼ਹਿਰ ਦਿੱਤਾ ਜਾ ਰਿਹਾ ਸੀ। ਬਿਲਕੁਲ, ਗੁੜ ਤਾਂ ਸਾਡਾ ਹੀ ਸੀ ਵੀ ਗੁਰੂ ਤੋਂ ਵੱਡਾ ਕੋਈ ਹੋਰ ਹੋ ਨਹੀਂ ਸਕਦਾ। ਬਿਲਕੁਲ ਹਾਂਜੀ, ਕੀ ਕਿਹਾ ਜਾਂਦਾ ਸੀ, ਗੁਰੂ ਬਿਨਾਂ ਗਤ ਨਹੀਂ। ਬਿਲਕੁਲ ਠੀਕ ਹੈ ਨੀ, ਉਹ ਸਾਡਾ ਸਮਾਜ ਸੀ ਜਿਹੜਾ, ਜਿਸ ਨੂੰ ਤੁਸੀਂ ਕਹਿੰਦੇ ਹੋ ਇੰਡਸ ਵੈਲੀ ਸਿਵਲਾਈਜੇਸ਼ਨ ਜਾਂ ਗੁਰੂ ਨਾਨਕ ਦਾ ਸਿਧਾਂਤ ਤੋਂ ਆਉਂਦਾ ਸੀ, ਪਰ ਪ੍ਰਚਾਰਿਆ ਹੋ ਜਾਂਦਾ ਸੀ। ਉਹਦੇ ਅੰਦਰ ਜਿਹੜੀ ਜ਼ਹਿਰ ਸੀ ਉਹ ਮਾਰਕਸਵਾਦ ਦੀ ਪਈ ਹੋਈ ਸੀ, ਜਿਹੜਾ ਔਰਤ ਨੂੰ ਭੋਗਣਾ ਹੀ ਜਾਣਦਾ ਸੀ, ਜਿਹੜਾ ਵਿਆਹ ਸ਼ਾਦੀਆਂ ਨੂੰ ਵੀ ਰਿਜੈਕਟ ਕਰ ਰਿਹਾ ਸੀ, ਰਿਸ਼ਤੇ ਆਪਣੀ ਚਚੇਰੀ ਭੈਣ ਨਾਲ ਬਣਾ ਰਿਹਾ ਸੀ। ਤੇ ਉਹ ਜਿਹੜੇ ਫਿਰ ਸਟਾਫ ਦੇ ਬੰਦੇ ਸਿੱਖ ਕੇ ਉਹ ਆਉਣਗੇ ਤਾਂ ਉਹ ਆਪਣੀਆਂ ਸਟੂਡੈਂਟਸ ਦੇ ਨਾਲ ਵੀ ਉਹੋ ਜਿਹੇ ਸੰਬੰਧ ਬਣਾਉਣਗੇ। ਬੜੀ ਵੱਡੀ ਗੱਲ ਤੁਸੀਂ ਕਹੀ ਜੀ ਕਿ ਜੇ ਆਪਾਂ ਮਾਰਕਸ ਨੂੰ, ਕਿਉਂਕਿ ਇਹਨਾਂ ਦਾ ਮੇਨ ਤਾਂ ਮਾਰਕਸ ਹੀ ਹੈ ਜੀ, ਜੇ ਮਾਰਕਸ ਨੂੰ ਹੀ ਆਈਡੀਅਲ ਮੰਨ ਕੇ ਚੱਲਦੇ ਨੇ ਤੇ ਉਸ ਆਈਡੀਅਲ ਨਾਲ ਜੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਆਪ ਮਾਰਕਸ ਦਾ ਆਈਡੀਅਲ ਬਣ ਕੇ ਆਪਣੇ ਕੋਲੀਗਸ ਨਾਲ ਤੇ ਆਪਣੀਆਂ ਵਿਦਿਆਰਥਣਾਂ ਨਾਲ ਜੇ ਨਜ਼ਰ ਰੱਖਣਗੇ ਤੇ ਫਿਰ ਉਹ ਮਾਰਕਸ ਵਾਕਨ ਹੀ ਜਾਂ ਤਾਂ ਆਪਣੀ ਚਚੇਰੀ ਭੈਣ ਬਣਾ ਕੇ ਵੀ ਉਹਦੇ ਨਾਲ ਖੇ ਖਾਣਗੇ, ਜਾਂ ਫਿਰ ਜਿਵੇਂ ਮਾਰਕਸ ਨੇ ਆਪਣੀ ਨੌਕਰਾਨੀ ਨਾਲ ਖੇ ਖਾਧੀ ਜੀ, ਉਹ ਵੀ ਖਾਣਗੇ। ਔਰ ਉਹ ਹੋਰ ਜੇ ਸੰਪੂਰਨ ਜ਼ਿੰਦਗੀ ਮਾਰਕਸ ਦੀ ਦੇਖੀਏ, ਜਿਵੇਂ ਤੁਸੀਂ ਮੇਰੇ ਤੇ ਸਵਾਲ ਕੀਤਾ ਬਈ ਮਾਂ ਪਿਓ ਦੀ ਪੂੰਜੀ ਕੀ ਹੁੰਦੀ ਆ, ਮਾਂ ਪਿਓ ਦੀ ਪੂੰਜੀ ਬੱਚੇ ਹੁੰਦੇ ਨੇ, ਤੇ ਹੁਣ ਮਾਰਕਸ ਦੀ ਪੂੰਜੀ ਕੀ ਸੀ? ਮਾਰਕਸ ਦੀ ਪੂੰਜੀਵਾਦ ਤਾਂ ਉਹਨੇ ਲਿਖ ਦਿੱਤਾ, ਉਹ ਪੂੰਜੀਵਾਦ ਨੂੰ ਜ਼ਿਆਦਾ ਲੈ ਕੇ ਗਿਆ। ਕਿਤਾਬ ਉਹਦੀ ਕੈਪੀਟਲਿਸਟ ਲੋਕਾਂ ਨੂੰ ਪਾਈ, ਉਹਨੇ ਤਾਂ ਆਪਣੀ ਕਿਤਾਬ ਬਾਰੇ ਇਹ ਵੀ ਕਹਿ ਦਿੱਤਾ ਕਿ ਮੇਰੇ ਤੋਂ ਤਾਂ ਇਹਨੂੰ ਇੰਨੀ ਆਮਦਨ ਨਹੀਂ ਹੋਈ ਕਿ ਜਿੰਨੇ ਮੈਂ ਇਹਨੂੰ ਲਿਖਣ ਵਾਸਤੇ ਸਿਗਾਰ ਫੂਕ ਦਿੱਤੇ। ਠੀਕ ਆ ਨਾ ਜੀ, ਬਿਲਕੁਲ। ਤੇ ਪਰ ਉਹਦੀ ਉਹਦੀ ਪੂੰਜੀ ਕੀ ਸੀ? ਉਹਦੀ ਪੂੰਜੀ ਬੱਚੇ ਸੀ। ਹੁਣ ਉਹਦੇ ਜੇ ਬੱਚਿਆਂ ਦਾ ਹਿਸਾਬ ਦੇਖਿਆ ਜਾਏ ਤੇ ਉਹਦੀਆਂ ਦੋਨੋਂ ਬੇਟੀਆਂ ਤੇ ਉਹਦੇ ਇੱਕ ਜਵਾਈ ਨੇ, ਇਹਦੀ ਜ਼ਿੰਦਗੀ ਦੀ ਨਮੋਸ਼ੀ ਲੈ ਕੇ ਔਰ ਇਹ ਆਚਰਣਹੀਨਤਾ ਔਰ ਇਹ ਸਾਰਾ ਅਯਾਸ਼ਪੂਨਾ ਦੇਖ ਕੇ ਆਪ ਤਿੰਨਾਂ ਨੇ ਮਤਲਬ ਆਤਮ ਹੱਤਿਆ ਕਰ ਲਈ ਜੀ ਨਮੋਸ਼ੀ ਚ। ਬਿਲਕੁਲ, ਮਤਲਬ ਮਾਰਕਸ ਨੇ ਜਿਹੜਾ ਆਪਣਾ ਟੱਬਰ ਸੀ ਉਹ ਟੱਬਰ ਨਾਲ ਵੀ ਉਹਨੇ ਬੇਵਫਾਈ ਕੀਤੀ ਜੀ, ਜਿਹੜਾ ਟੱਬਰ ਨੂੰ ਗਿਆਨਵਾਨ ਨਹੀਂ ਬਣਾ ਸਕਿਆ। ਤੇ ਸਾਡੇ ਜਿਹੜੇ ਸਕੂਲ ਤੇ ਟੀਚਰਾਂ ਵਿੱਚ ਮਾਰਕਸਵਾਦੀ ਟੀਚਰ ਪੈਦਾ ਹੋ ਗਏ ਨੇ, ਜੱਫਾ ਮਾਰੀ ਬੈਠੇ ਨੇ, ਇਹ ਕੀ ਕਰਨਗੇ ਜੀ ਫਿਰ? ਇਹ ਜੀ ਬਿਲਕੁਲ ਮਾਰਕਸ ਵਾਲਾ ਕੰਮ ਕਰਨਗੇ। ਆਹ ਤੁਸੀਂ ਹੁਣ ਡਾਕਟਰ ਸੁਰਜੀਤ ਦਾ ਕੇਸ ਦੇਖ ਲਿਆ, ਇਹ ਇੱਕ ਕੇਸ ਨਹੀਂ ਹੈਗਾ, ਅਸਲ ਦੇ ਵਿੱਚ ਇਹੋ ਜਿਹੇ ਕੇਸ ਅਨੇਕਾਂ ਹੋ ਰਹੇ ਨੇ। ਇਹਦਾ ਇੱਕ ਕੇਸ ਹੋ ਗਿਆ ਕਿ ਬੱਚੀ ਸੁਸਾਈਡ ਕਰ ਗਈ, ਉਹਦੀ ਮੌਤ ਹੋ ਗਈ, ਪਬਲਿਕ 'ਚ ਆ ਗਿਆ। ਪਰ ਅਕਸਰ ਸਕੂਲਾਂ ਕਾਲਜਾਂ ਦੇ ਵਿੱਚ ਇਹ ਉਹਨਾਂ ਨੂੰ ਬੱਚਿਆਂ ਨੂੰ ਕੀ ਕਹਿੰਦੇ ਨੇ ਉਹਨਾਂ ਦਾ ਐਡਵਾਂਟੇਜ ਲੈਂਦੇ ਨੇ। ਇੱਕ ਟੀਚਰ ਆ ਜਿਹੜਾ ਉਹਦੇ ਕੋਲ ਨੰਬਰ ਨੇ ਜੀ, ਉਹਦੇ ਕੋਲ ਨੰਬਰ ਉਹਨੇ ਦੇਣੇ ਨੇ, ਅਤੇ ਇੱਕ ਵਿਦਿਆਰਥੀ ਜਿਹੜਾ ਹੈ ਉਸਨੇ ਪਾਸ ਹੋਣਾ, ਪਾਸ ਹੋਣ ਦੀ ਉਹਦੀ ਮਜਬੂਰੀ ਆ, ਅਤੇ ਟੀਚਰ ਜੋ ਫਿਰ ਉਸ ਬੱਚੇ ਨਾਲ ਕਰੂਗਾ, ਜੋ ਵੀ ਉਹ ਤੋਂ ਫੇਵਰ ਲੈਣਾ ਚਾਹੂਗਾ ਉਹ ਲੈ ਲੈਂਦਾ ਜੀ। ਅਖੀਰ ਦੇ ਵਿੱਚ ਆ ਕੇ ਬੱਚੇ ਟੁੱਟ ਜਾਂਦੇ ਨੇ। ਹੁਣ ਇਸ ਦਾ ਇੱਕ ਮੈਂ ਤੁਹਾਨੂੰ ਜਿਹੜੀ ਗੱਲ ਕਹੀ ਸੀ ਕਿ ਬੱਚਿਆਂ ਮਾਂ ਬਾਪ ਦੀ ਪੂੰਜੀ ਕੀ ਆ, ਬੱਚੇ ਨੇ। ਹੁੰਦਾ ਕੀ ਸੀ ਸਾਡੇ ਸਮੇਂ, ਹੁਣ ਵੀ ਉਹੀ ਕੁਛ ਹੀ ਹੋਣਾ, ਕਿ ਮਾਂ ਬਾਪ ਸਵੇਰੇ ਆਪਤਾਪ ਦੇ ਕੰਮਾਂ ਕਾਰਾਂ ਨੂੰ ਨਿਕਲ ਜਾਂਦੇ ਸੀ, ਜੋ ਕੁਛ ਉਹਨਾਂ ਨੇ ਕਰਨਾ ਸੀ, ਅਤੇ ਤਿਆਰ ਤਿਉਰ ਕਰਕੇ ਬੱਚੇ ਆਪਣੇ ਸਕੂਲਾਂ ਦੇ ਵਿੱਚ ਜਾਂ ਕਾਲਜਾਂ 'ਚ ਭੇਜ ਦਿੰਦੇ ਸੀ। ਇਹ ਆਸ ਰੱਖਦੇ ਸੀਗੇ ਕਿ ਗੁਰੂ ਜਿਹੜੇ ਨੇ ਉੱਥੇ ਇੰਨੇ ਵਧੀਆ ਬੈਠੇ ਨੇ ਕਿ ਉਹਨਾਂ ਨੇ ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਦੇਣੀ ਆ। ਬਿਲਕੁਲ, ਪਰ ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਉੱਥੇ ਉਸਤਾਦ ਬੈਠੇ ਕਿਹੋ ਜਿਹੇ ਨੇ। ਉਹ ਸਾਡੇ ਸਮਾਜ ਦੀ ਜਿਹੜੀ ਗੜਬੜ ਹੋ ਗਈ ਨਾ ਜੀ, ਸਾਡੀ ਜਿਹੜੇ ਜੀਨਸ ਵਿੱਚ ਹੈ, ਸੋਚ ਔਰ ਵਿਚਾਰ ਵਿੱਚ ਹੈ, ਉਹ ਗੁਰੂਕੁਲ ਪਰੰਪਰਾ ਚੱਲ ਰਹੀ ਹੈ, ਗੁਰੂ ਤੇ ਸ਼ਿਸ਼ ਵਾਲੀ। ਪਰ ਜਿਹੜੀ ਸਾਨੂੰ ਪ੍ਰੈਕਟੀਕਲੀ ਮਿਲ ਗਈ ਉਹ ਕਾਰਲ ਮਾਰਕਸ ਦੀ ਮਿਲ ਗਈ, ਉਹ ਕਾਰਲ ਮਾਰਕਸ ਦੀ ਮਿਲ ਗਈ। ਅਸਲ ਫੰਡਾ ਤੇ ਫਿਰ ਇਹ ਪੈ ਗਿਆ ਜੀ, ਜਿਹਨੇ ਸਾਰਾ ਕੁਛ ਹੀ ਤਬਾਹ ਕਰਾ ਕੇ ਰੱਖ ਦਿੱਤਾ।
ਉਹਨੇ ਤਬਾਹ ਕਰਾ ਕੇ ਰੱਖ ਦਿੱਤਾ ਤੇ ਉਹ ਪਤਾ ਲੱਗਦੇ ਲੱਗਦੇ ਨੂੰ ਸਾਨੂੰ ਅੱਜ 50 ਸਾਲ ਲੱਗ ਗਏ ਕਿ ਸਾਡੇ ਨਾਲ ਹੋ ਕੀ ਗਿਆ ਜਦੋਂ ਅਸੀਂ ਬਰਬਾਦ ਹੋ ਗਏ। ਹੁਣ ਜੇ ਇਹ ਪੜ੍ਹਾਈ ਚੰਗੀ ਸੀ ਜੇ ਇਹ ਕਾਲਜ ਚੰਗੇ ਸੀ ਤਾਂ ਘੱਟੋ ਘੱਟ ਆਪਾਂ ਕਹਿ ਸਕਦੇ ਹਾਂ ਕਿ 50 ਸਾਲ ਤਾਂ ਪੰਜਾਬ ਜਨਰੇਸ਼ਨਾਂ ਪੜ੍ਹਦੀਆਂ ਨੂੰ ਹੋ ਗਏ, ਅੱਜ ਸਮਾਜ ਬਹੁਤ ਵਧੀਆ ਹੋਣਾ ਚਾਹੀਦਾ ਸੀ। ਬਿਲਕੁਲ, ਪਰ ਤੁਸੀਂ ਕਿਸੇ ਵੀ ਬੰਦੇ ਨਾਲ ਗੱਲ ਕਰ ਲਓ, ਕਿਸੇ ਬਜ਼ੁਰਗ ਨਾਲ ਗੱਲ ਕਰ ਲਓ, ਉਹ ਸਾਰੇ ਇਹੀ ਕਹਿੰਦੇ ਨੇ ਕਿ ਇਦੋਂ ਤਾਂ ਪੁਰਾਣਾ ਸਮਾਂ ਚੰਗਾ ਸੀ। ਬਿਲਕੁਲ, ਬੇਸ਼ੱਕ ਉਹ ਲੋਕਾਂ ਕੋਲ ਡਿਗਰੀਆਂ ਨਹੀਂ ਸੀ, ਉਹ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ 'ਚ ਨਹੀਂ ਸੀ ਪੜ੍ਹੇ, ਪਰ ਉਹਨਾਂ ਦਾ ਆਚਾਰ ਵਿਚਾਰ ਵਿਹਾਰ ਬਹੁਤ ਉੱਚਾ ਸੁੱਚਾ ਸੀ, ਗਿਆਨ ਵੀ ਉੱਚਾ ਸੀ ਜੀ, ਗਿਆਨ ਵੀ ਉੱਚਾ ਸੀ, ਉਹਨਾਂ ਦੀ ਸਮਝ ਇੰਨੀ ਉੱਚੀ ਸੀ। ਮੈਂ ਕਈ ਵਾਰੀ ਆਪ ਨੋਟ ਕਰਦਾ ਸੀ ਜੀ ਕਿ ਤੁਸੀਂ ਸਾਡੇ ਸਮੇਂ ਦੇ ਵਿੱਚ ਕਿਸੇ ਅਧਿਆਪਕਾਂ ਕੋਲ ਜਿਹੜੇ ਚਾਰ ਅਧਿਆਪਕ ਬੈਠੇ ਨੇ, ਕਦੇ ਉਹਨਾਂ ਦੀ ਸੁਸਾਇਟੀ ਦਾ ਉਹਨਾਂ ਦੀ ਸੰਗਤ ਦੇ ਵਿੱਚ ਬੈਠ ਕੇ ਦੇਖੋ ਜੀ, 2 ਘੰਟੇ 3 ਘੰਟੇ ਉਹਨਾਂ 'ਚ ਬੈਠੋ ਅਤੇ ਫਿਰ ਆਪਣੇ ਪਿੰਡ ਦੀ ਸੱਥ ਦੇ ਵਿੱਚ ਜਾ ਕੇ ਬੈਠੋ ਜਿੱਥੇ ਬਜ਼ੁਰਗ ਬੈਠਦੇ ਹੁੰਦੇ ਸੀ। ਉਹ ਅਨਪੜ੍ਹ ਬਜ਼ੁਰਗ ਕੰਮ ਦੀਆਂ ਗੱਲਾਂ ਦੱਸਦੇ ਸੀ, ਕੁਛ ਸਿਆਣੀ ਗੱਲ ਹੁੰਦੀ ਸੀ, ਆ ਪੜ੍ਹੇ ਲਿਖੇ ਜਿਹੜੇ ਅਧਿਆਪਕ ਹੁੰਦੇ ਸੀ ਇਹ ਤੁਹਾਨੂੰ ਗਲਤ ਪਾਸੇ ਵਰਤੇ, ਇਹਨਾਂ ਕੋਲ ਸਿਰਫ ਬਕਵਾਸਬਾਜ਼ੀ ਤੋਂ ਬਿਨਾਂ ਹੋਰ ਕੁਛ ਹੁੰਦਾ ਨਹੀਂ ਸੀ। ਬਿਲਕੁਲ, ਜਿਹੜਾ ਹੁਣ ਮਾਰਕਸ ਸੀ, ਜਿਵੇਂ ਤੁਸੀਂ ਕਿਹਾ ਕਿ ਆਪਣੀ ਨੌਕਰਾਣੀ ਨੂੰ ਵੀ ਉਹ ਭੋਗਦਾ ਰਿਹਾ, ਉਹਦੇ ਬੱਚਾ ਵੀ ਹੋ ਗਿਆ, ਉਹਦੇ ਮੁੰਡਾ ਸੀ, ਉਹ ਮੁੰਡਾ ਵੀ ਇਹਨੇ ਅਡੋਪਟ ਨਹੀਂ ਕੀਤਾ। ਹਾਂਜੀ, ਉਹ ਵੀ ਇਹਨੇ ਛੱਡ ਦਿੱਤਾ ਜੀ, ਉਹ ਵੀ ਇਸਨੇ ਛੱਡ ਦਿੱਤਾ। ਔਰ ਉਹ ਮਤਲਬ ਇਹਦਾ ਜਿਹੜਾ ਦੋਸਤ ਸੀ ਜਿਹੜਾ ਇਹਦੇ ਨਾਲ ਮਿਲ ਕੇ ਇਹਦਾ ਕੰਮ ਕਰਦਾ ਰਿਹਾ, ਉਹਦੇ ਪੱਲੇ ਪਾ ਤਾ ਜੀ। ਉਹ ਮਤਲਬ ਉਹ ਬੰਦੇ ਨੇ ਸਾਂਭ ਲਿਆ ਕਿਉਂਕਿ ਉਹ ਪੈਸੇ ਵਾਲਾ ਸੀਗਾ, ਨਾ ਕਿਉਂਕਿ ਕਾਰਲ ਮਾਰਕਸ ਦੇ ਅਧੀਨ ਕੰਮ ਹੋ ਰਿਹਾ ਸੀ ਵੀ ਇਹਦਾ ਨਾਮ ਖਰਾਬ ਨਾ ਹੋ ਜਾਵੇ। ਉਸ ਦੀ ਬੇਟੀ ਨੇ ਵੀ ਦੱਸੀ, ਕਾਰਲ ਮਾਰਕਸ ਦੀ ਲੜਕੀ ਨੇ ਇੱਕ ਆਪਣੀ ਪੱਤਰਕਾਰ ਸਹੇਲੀ ਨੂੰ ਦੱਸੀ ਕਿ ਨੌਕਰਾਣੀ ਤੋਂ ਬਿਨਾਂ ਮੇਰੇ ਪਿਓ ਦੀਆਂ ਹੋਰ ਵੀ ਔਰਤਾਂ ਨਾਲ ਸੰਬੰਧ ਸੀ। ਮਤਲਬ ਜਿਸ ਨੂੰ ਐਡਾ ਵੱਡਾ ਪ੍ਰੋਜੈਕਟ ਕਰਕੇ ਲੋਕਾਂ 'ਚ ਲਿਆਂਦਾ ਗਿਆ ਕਿ ਮਾਰਕਸਵਾਦ ਦੁਨੀਆਂ ਨੂੰ ਸੁਧਾਰ ਦੂਗਾ, ਉਹ ਬੰਦਾ ਤਾਂ ਇੰਨਾ ਗਰਕਿਆ ਹੋਇਆ ਸੀ ਕਿ ਉਹਨੇ ਜਿਹੜਾ ਉਸਨੂੰ ਫੋਲੋ ਕਰੂਗਾ ਖੁਦ ਗਰਕ ਜੂਗਾ। ਔਰ ਇਹ ਸਾਡੇ ਸਕੂਲਾਂ ਦੇ ਕਾਲਜਾਂ ਦੇ ਵਿੱਚ ਹੋਇਆ, ਕਿੱਥੇ ਵੀ ਤੁਸੀਂ ਜਾ ਕੇ ਚਲੇ ਜਾਓ ਕੋਲੀਗਸ ਦੇ ਆਪਸ ਦੇ ਵਿੱਚ ਐਕਸਟਰਾ ਮੈਰੀਟਲ ਸੰਬੰਧ ਹੁੰਦੇ ਸੀ। ਹੁਣ ਜੇ ਇੱਕ ਕਾਲਜ ਦੇ ਟੀਚਰਾਂ ਦੇ ਵਿੱਚ ਸੰਬੰਧ ਨੇ, ਜਿਹੜਾ ਬੱਚਾ ਉਹਨਾਂ ਨੂੰ ਪੜ੍ਹਾਊਗਾ ਪੜ੍ਹੂਗਾ ਉਹਨਾਂ ਤੋਂ ਕਿਵੇਂ ਉਹ ਇੰਪ੍ਰੈਸ ਹੋ ਕੇ ਪੜ੍ਹ ਸਕਦਾ ਜੀ? ਉਹਨਾਂ ਦੇ ਬੱਚੇ ਦੇ ਮਨ ਦੇ ਵਿੱਚ ਤਾਂ ਆਲਰੇਡੀ ਆਪਣੇ ਟੀਚਰਾਂ ਪ੍ਰਤੀ ਆ ਗਿਆ ਵੀ ਇਹ ਤਾਂ ਕਿਸੇ ਕੰਮ ਦੇ ਨਹੀਂ ਹੈਗੇ, ਇਹ ਸਾਨੂੰ ਕੀ ਪੜ੍ਹਾਉਣਗੇ। ਇੱਕ ਟੀਚਰ ਬੜਾ ਉੱਚਾ ਸੁੱਚਾ ਚਾਹੀਦਾ। ਮੈਨੂੰ ਇੱਕ ਮਿੰਟ ਦਿਓ ਗੱਲ ਕਰਨ ਲੱਗਿਆ। ਇੱਕ ਸਾਡੇ ਮੈਨੂੰ ਲੱਗਦਾ ਵੀ ਤਕਰੀਬਨ ਹਰੇਕ ਪਰਿਵਾਰ ਦੇ ਵਿੱਚ ਇੱਕ ਆਮ ਇਹ ਕਹਾਵਤ ਸੁਣਾਈ ਜਾਂਦੀ ਹੈ, ਕਹਾਣੀ ਸੁਣਾਈ ਜਾਂਦੀ ਆ ਕਿ ਇੱਕ ਬੱਚੇ ਦੇ ਫੋੜਾ ਹੋ ਗਿਆ ਤੇ ਮਾਂ ਉਸ ਬੱਚੇ ਨੂੰ ਇੱਕ ਸਿਆਣੇ ਨੂੰ ਦਿਖਾਉਣ ਵਾਸਤੇ ਲੈ ਗਈ। ਉਹਨੇ ਫੋੜਾ ਦੇਖ ਕੇ ਕਹਿੰਦਾ ਵੀ ਮਾਤਾ ਇਹਨੂੰ ਤੂੰ 2 ਹਫ਼ਤੇ ਬਾਅਦ ਮੇਰੇ ਕੋਲ ਲੈ ਕੇ ਆਈ, ਮੈਂ ਫਿਰ ਇਹਦਾ ਇਲਾਜ ਕਰੂੰਗਾ। ਉਹਨੂੰ ਲੈ ਕੇ ਆ ਗਈ, 2 ਹਫ਼ਤੇ ਬਾਅਦ ਉਹ ਫਿਰ ਲੈ ਕੇ ਗਈ ਉਹਦੇ ਕੋਲੇ। ਉਹਨੂੰ ਦੇਖ ਕੇ ਕਹਿੰਦਾ ਵੀ ਕਾਕਾ ਗੁੜ ਨਾ ਖਾਇਆ ਕਰ। ਉਹ ਔਰਤ ਕਹਿੰਦੀ, ਮਾਂ ਕਹਿੰਦੀ ਵੀ ਇਹ ਗੱਲ ਤਾਂ ਤੁਸੀਂ 2 ਹਫ਼ਤੇ ਪਹਿਲਾਂ ਵੀ ਦੱਸ ਸਕਦੇ ਸੀ। ਉਹ ਕਹਿੰਦਾ ਨਹੀਂ ਮਾਤਾ, 2 ਹਫ਼ਤੇ ਪਹਿਲਾਂ ਮੈਂ ਨਹੀਂ ਸੀ ਕਹਿ ਸਕਦਾ ਕਿਉਂਕਿ ਉਦੋਂ ਮੈਂ ਵੀ ਗੁੜ ਖਾਂਦਾ ਸੀ। ਹੁਣ ਇਹ ਬੰਤੇ ਜਿਹੜੇ ਨੇ ਜਿਹੜੇ ਟੀਚਰ ਤੁਹਾਨੂੰ ਪੜ੍ਹਾ ਰਹੇ ਨੇ, ਜੇ ਆਪ ਗੁੜ ਖਾਂਦੇ ਨੇ ਬੱਚਿਆਂ ਨੂੰ ਕਿਵੇਂ ਹਟਾ ਸਕਦੇ ਨੇ? ਬਿਲਕੁਲ ਸਹੀ ਗੱਲ ਆ, ਜੇ ਆਪ ਸ਼ਰਾਬੀ ਕਬਾਬੀ ਨਸ਼ੇੜੀ ਸਿਗਰਟ ਨੋਸ਼ੀ ਵਾਲੇ ਨੇ ਤੇ ਬੱਚਿਆਂ ਨੂੰ ਵੀ ਉਸੇ ਪਾਸੇ ਹੀ ਪਾਉਣਗੇ ਜੀ। ਹਾਂ, ਹੁਣ ਤੁਸੀਂ ਪੰਜਾਬ ਦੇ ਵਿੱਚ ਦੇਖ ਲਓ ਕਿ ਸਾਡਾ ਕਰੈਕਟਰ ਖਤਮ ਜੀ। ਪਿੰਡ ਦੀ ਧੀ ਪਿੰਡ ਦੀ ਮੰਨੀ ਜਾਂਦੀ ਸੀ। ਉਹ ਸਮਾਂ ਸੀਗਾ ਕਿ ਪਿੰਡ ਦਾ ਪ੍ਰਾਹੁਣਾ ਸਾਰੇ ਪਿੰਡ ਦਾ ਪ੍ਰਾਹੁਣਾ ਹੁੰਦਾ ਸੀ, ਜਿੱਥੇ ਵੀ ਉਹਨੂੰ ਮਿਲ ਜਾਂਦਾ ਸੀ ਲੋਕ ਇਹ ਕਹਿੰਦੇ ਸੀ ਪ੍ਰਾਹੁਣਾ ਆ ਗਿਆ, ਹੱਥਾਂ ਤੇ ਚੱਕ ਲੈਂਦੇ ਸੀ। ਇੱਕ ਕਲਚਰ, ਇੱਕ ਸਿਸਟਮ ਸੀ। ਔਰ ਜਿਹੜੀਆਂ ਪਿੰਡ ਦੀਆਂ ਧੀਆਂ ਹੁੰਦੀਆਂ ਸੀ, ਕੁੜੀਆਂ ਹੁੰਦੀਆਂ ਸੀ, ਉਹਨਾਂ ਨੂੰ ਵੀ ਇੱਕ ਆਪਣੇ ਪਿੰਡ ਦੀ, ਆਪਣੇ ਸ਼ਰੀਕੇ ਦੀ, ਆਪਣੇ ਭਾਈਚਾਰੇ ਦੀ ਸ਼ਰਮ ਹੁੰਦੀ ਸੀ।
ਉਹਨਾਂ ਦਾ ਕਿਰਦਾਰ ਵੀ ਉੱਚਾ ਸੁੱਚਾ ਹੁੰਦਾ ਸੀ, ਸਾਰਾ ਲੀਰੋ ਲੀਰ ਹੋ ਗਿਆ। ਪਿੰਡਾਂ ਦੇ ਵਿੱਚ ਛੱਡ ਕੇ ਕਹਿੰਦੇ ਵੀ ਆਹਮੋ ਸਾਹਮਣੇ ਘਰਾਂ ਦੇ ਵਿੱਚ ਵੀ ਰਿਸ਼ਤੇ ਹੋਣ ਲੱਗ ਗਏ। ਬਿਲਕੁਲ ਜੀ, ਗੁਆਂਢ ਗੁਆਂਢ ਵਿੱਚ ਹੋਣ ਲੱਗ ਗਏ ਜੀ, ਆਂਢ ਗੁਆਂਢ ਚ ਹੋਣ ਲੱਗ ਪਏ। ਤੇ ਇਹ ਸਾਰੇ ਕਿਰਦਾਰ ਦੇ ਪਿੱਛੇ ਹੈਗੀ ਆ ਵਿਚਾਰਧਾਰਾ ਕਾਰਲ ਮਾਰਕਸ ਦੀ। ਇਹਨਾਂ ਟੀਚਰਾਂ ਨੇ ਕਾਰਲ ਮਾਰਕਸ ਪੜ੍ਹ ਕੇ ਜੋ ਸਾਡੇ ਬੱਚਿਆਂ ਨੂੰ ਜੋ ਸਕੂਲਾਂ ਦੇ ਵਿੱਚ ਪੜ੍ਹਾਇਆ ਤੇ ਆਪ ਹੰਢਾਇਆ, ਉਸ ਦਾ ਅਸਰ ਅੱਜ ਆਪਾਂ ਦੇਖ ਰਹੇ ਹਾਂ ਕਿ ਸਮਾਜ ਬਿਲਕੁਲ ਗਰਕ ਗਿਆ। ਨਸ਼ੇ ਪੱਤੇ ਪੂਰੇ ਵਧੇ ਹੋਏ ਨੇ, ਰੇਪ, ਇੱਥੋਂ ਤੱਕ ਕਿ ਤੁਰੀਆਂ ਜਾਂਦੀਆਂ ਕੁੜੀਆਂ ਤੇ ਤੇਜ਼ਾਬ ਪਾਉਣ ਦੀਆਂ ਹਰਕਤਾਂ ਸਾਨੂੰ ਸਾਹਮਣੇ ਆਉਂਦੀਆਂ ਨੇ ਜੀ। ਇਹ ਇੱਕ ਹੁਣ ਇਹ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਪੜ੍ਹੇ ਲਿਖੇ ਸਮਾਜ ਦੀ ਉਹ ਆ ਕਿ ਇੱਕ ਗਰਕੇ ਹੋਏ ਸਮਾਜ ਦੀ ਨਿਸ਼ਾਨੀ। ਇਹ ਯੂਨੀਵਰਸਿਟੀਆਂ ਤੋਂ ਡਿਗਰੀਆਂ ਲੈ ਕੇ, ਕਾਲਜਾਂ ਤੋਂ ਡਿਗਰੀਆਂ ਲੈ ਕੇ ਅਲਟੀਮੇਟਲੀ ਅਸੀਂ ਸਿੱਖਿਆ ਕੀ ਆ? ਬਰਬਾਦੀ। ਮਤਲਬ ਜਨਰੇਸ਼ਨਾਂ ਖਤਮ ਹੋ ਗਈਆਂ, ਸਾਡਾ ਸਿਸਟਮ ਖਤਮ ਹੋ ਗਿਆ, ਸਾਡਾ ਸਮਾਜ ਬਿਲਕੁਲ ਨਸ਼ਟ ਹੋ ਗਿਆ, ਸਾਡੀਆਂ ਪੀੜ੍ਹੀਆਂ ਨਸ਼ਟ ਹੋ ਗਈਆਂ। ਅੱਜ ਸਾਨੂੰ ਇਹ ਸਮਝ ਨਹੀਂ ਲੱਗ ਰਹੀ ਕਿ ਸਾਡਾ ਭਵਿੱਖ ਕਿਹੋ ਜਿਹਾ ਹੋਊਗਾ। ਔਰ ਇੱਥੇ ਯੂਨੀਵਰਸਿਟੀ ਦੇ ਇੱਕ ਚੰਗੀ ਉਮਰ ਦੇ ਬੰਦਾ ਟੀਚਰ ਅਧਿਆਪਕ ਉਹ ਆਪਣੀਆਂ ਵਿਦਿਆਰਥਣਾਂ ਦੇ ਨਾਲ ਕੀ ਕੁਛ ਕਰ ਰਹੇ ਨੇ। ਇਹ ਇੱਕ ਸਕੂਲ ਦੀ ਜਾਂ ਇੱਕ ਕਾਲਜ ਦੀ ਜਾਂ ਇੱਕ ਬੰਦੇ ਦੀ ਗੱਲ ਨਹੀਂ, ਤੁਸੀਂ ਹਰੇਕ ਸਕੂਲ ਕਾਲਜ 'ਚ ਜਾ ਕੇ ਦੇਖ ਲਓ, ਤੁਹਾਨੂੰ ਇਹੀ ਕੁਛ ਮਿਲਣਾ। ਪਰ ਇੱਥੇ ਜਿਹੜੀ ਵੱਧ ਚਿੰਤਾ ਵਾਲੀ ਗੱਲ ਹੋ ਗਈ ਸਰਦਾਰ ਇੰਦਰਜੀਤ ਸਿੰਘ ਜੀ, ਉਹ ਹੋ ਗਈ ਕਿ ਜਿਹੜੇ ਗਰਕੇ ਹੋਏ ਲੋਕ ਨੇ ਉਹ ਗਰਕਿਆਂ ਹੋਇਆਂ ਦੇ ਹੱਕ ਵਿੱਚ ਜਥੇਬੰਦੀਆਂ ਬਣਾ ਕੇ ਬਹੁਤ ਜ਼ਿਆਦਾ ਪ੍ਰਬਲ ਤੇ ਪ੍ਰਭਾਵਸ਼ਾਲੀ ਨੇ ਤੇ ਸਭ ਬਚਾਉਣ ਵਾਲੇ ਪਾਸੇ ਤੁਰ ਪੈਂਦੇ ਨੇ ਜੀ। ਜਿਵੇਂ ਪਹਿਲਾਂ ਬੀਸੀ ਆਹਲੂਵਾਲੀਆ ਨੂੰ ਹੀ ਬਚਾਇਆ ਗਿਆ ਤੇ ਦੂਜੇ ਪਾਸੇ ਫਿਰ ਬੀਸੀ ਲਾ ਦਿੱਤਾ ਗਿਆ। ਇਹੀ ਕੰਮ ਹੁਣ ਜੇ ਪੰਜਾਬੀ ਯੂਨੀਵਰਸਿਟੀ 'ਚ ਦੇਖੀਏ, ਡਾਕਟਰ ਸੁਰਜੀਤ ਦੇ ਮਾਮਲੇ 'ਚ ਵੀ ਇੱਕ ਕਮੇਟੀ ਬਣਾ ਦਿੱਤੀ ਗਈ। ਕਮੇਟੀ ਕੀ ਕਰੇਗੀ ਜੀ, ਜਿਸ ਵੇਲੇ ਵੀਸੀ ਨਾਲ ਗੱਲਬਾਤ ਹੋ ਰਹੀ ਸੀ, ਵੀਡੀਓ ਵਾਇਰਲ ਹੋ ਚੁੱਕੀਆਂ ਨੇ, ਲੋਕੀ ਦੇਖ ਚੁੱਕੇ ਨੇ ਕਿ ਸਟੂਡੈਂਟਸ ਨੇ ਈਵਨ ਵਿਦਿਆਰਥਣਾਂ ਨੇ ਸ਼ਰੇਆਮ ਵੀਸੀ ਨੂੰ ਸਾਰੀਆਂ ਗੱਲਾਂ ਕਹੀ ਤੇ ਵੀਸੀ ਬੜੀ ਢੀਠਤਾਈ ਨਾਲ ਇੱਕੋ ਗੱਲ 'ਤੇ ਟਿੱਕਿਆ ਸੀ, ਮੈਨੂੰ ਲਿਖਤ 'ਚ ਦਓ, ਮੈਨੂੰ ਲਿਖਤ 'ਚ ਦਓ। ਹੁਣ ਉਹ ਵਿਦਿਆਰਥੀ ਲਿਖਤ 'ਚ ਕਿਵੇਂ ਦਏ ਜਿਸ ਵਿਦਿਆਰਥੀ ਦੇ ਨੰਬਰ ਹੀ ਵੀਸੀ ਤੇ ਉਸੇ ਟੀਚਰ ਨੇ ਲਾਉਣੇ ਨੇ, ਉਸੇ ਟੀਚਰ ਨੇ ਲਾਉਣੇ ਨੇ। ਬਿਲਕੁਲ, ਇਹ ਆਪਣੇ ਆਪ ਵਿੱਚ ਹੀ ਨਕਾਰਨ ਵਾਲੀ ਗੱਲ ਹੈ। ਤੇ ਕਮੇਟੀਆਂ ਕੀ ਕਰਨਗੀਆਂ? ਹੁਣ ਜਸ਼ਨਦੀਪ ਕੌਰ ਜਿਸਨੇ ਦਬਾਅ ਹੇਠਾਂ ਡਿਪਰੈਸ਼ਨ ਵਿੱਚ ਆ ਕੇ ਫਿਰ ਆਪਣਾ ਟੈਨਸ਼ਨ ਵਿੱਚ ਆ ਕੇ ਜਿਹਦੀ ਮੌਤ ਹੋਈ ਹੈ, ਮੌਤ ਦਾ ਕਾਰਨ ਦਬਾਅ ਤੇ ਟੈਨਸ਼ਨ ਹੈ ਜਿਹੜਾ ਟੀਚਰ ਵੱਲ, ਔਰ ਉਹ ਟੀਚਰ ਵੱਲੋਂ ਦਿੱਤੀ ਗਈ ਦੇ ਸਾਰੇ ਪ੍ਰਮਾਣ ਨੇ, ਉਹਦੇ ਭਰਾ ਨੇ ਦੱਸ ਦਿੱਤਾ, ਆਪਣੇ ਟੈਲੀਫੋਨ ਵਿੱਚ ਮੈਸੇਜ ਵੀ ਨੇ, ਉਹਦੀ ਮਾਂ ਨੇ ਵੀ ਦੱਸ ਦਿੱਤਾ, ਪਰ ਇਸ ਦੇ ਸਾਰੇ ਦੇ ਬਾਵਜੂਦ ਔਰ ਕਿੰਨੇ ਹੀ ਵਿਦਿਆਰਥੀਆਂ ਨੇ ਦੂਸ਼ਣ ਲਾ ਦਿੱਤੇ ਜੀ। ਮੈਂ ਹੈਰਾਨ ਇਸ ਚੀਜ਼ ਤੋਂ ਹਾਂ ਤੁਹਾਡੀ ਗੱਲ ਦੀ ਪ੍ਰੋੜਤਾ ਵਿੱਚ ਕਿ ਬਈ ਸਾਡਾ ਜਿਹੜਾ ਪੜ੍ਹਾਈ ਦਾ ਮਿਆਰ ਹੈ ਉਹ ਵੀ ਗਰਕ ਗਿਆ। ਜਿਹੜੇ ਪੁਰਾਣੇ ਵਿਦਿਆਰਥੀ ਨੇ ਉਹਨਾਂ ਵਿਦਿਆਰਥੀਆਂ ਨੇ ਸੋਸ਼ਲ ਮੀਡੀਆ ਭਰਿਆ ਪਿਆ ਹੈ ਜੀ, ਕਿ ਚੈਲੰਜ ਤਾਂ ਕੀਤਾ ਡਾਕਟਰ ਸੁਰਜੀਤ ਨੂੰ ਕਿ ਜਿਹੜੇ ਕਹਿੰਦੇ ਨੇ ਬਈ ਅਕਾਦਮਿਕ ਤੌਰ 'ਤੇ ਬੜਾ ਵਿਦਵਾਨ ਹੈ, ਇੱਕ ਵਿਦਿਆਰਥੀ ਨੇ ਚੈਲੰਜ ਕੀਤਾ ਜੀ ਕਿ ਬਈ ਉਹ ਮੇਰੇ ਨਾਲ ਬੈਠ ਕੇ ਉਹ ਇੱਕ ਵਾਰੀ ਉਹਦਾ ਸੰਵਾਦ ਕਰਾ ਦਿਓ, ਜੇ ਮੇਰੀਆਂ ਲਿਖਤਾਂ ਦੇ ਬਰਾਬਰ ਉਹਦੀ ਕੋਈ ਲਿਖਤ ਦਿਖਾ ਦਿਓ। ਜਿਸ ਵੇਲੇ ਵਿਦਿਆਰਥੀ ਇਸ ਚੈਲੰਜ 'ਤੇ ਆ ਜਾਣ ਜੀ ਆਪਣੇ ਅਧਿਆਪਕਾਂ ਨਾਲ, ਤਾਂ ਫਿਰ ਤਾਂ ਅਧਿਆਪਕਾਂ ਨੂੰ ਤੇ ਜੇ ਇਮਾਨਦਾਰੀ ਨਾਲ ਮਰ ਜਾਣਾ ਚਾਹੀਦਾ, ਪਰ ਉਹ ਮੰਨਗੇ ਨਹੀਂ, ਮੰਨਗੇ ਨਹੀਂ। ਹਾਂ, ਤੁਸੀਂ ਇੱਕ ਚੀਜ਼, ਮੈਂ ਇੱਕ ਹਾਈਪੋਥੈਟੀਕਲ ਗੱਲ ਕਰਦਾ, ਹਾਈਪੋਥੈਟੀਕਲ ਆ, ਕਈ ਕਈ ਵਾਰੀ ਲੋਕ ਗੁੱਸਾ ਕਰ ਜਾਂਦੇ ਨੇ। ਆਪਾਂ ਕਿਉਂਕਿ ਗੱਲ ਸ਼ੁਰੂ ਕੀਤੀ ਸੀ ਗੁਰੂ ਨਾਨਕ ਦੇ ਸਿਧਾਂਤ ਤੋਂ, ਵਿਚਾਰ ਤੋਂ ਤੇ ਆਚਾਰ ਤੋਂ, ਇਸ ਕਾਮਰੇਡ ਮਾਸਟਰ ਜਾਂ ਅਧਿਆਪਕ ਡਾਕਟਰ ਸੁਰਜੀਤ ਦੀ ਜਗ੍ਹਾ ਤੇ ਇੱਕ ਗੁਰਸਿੱਖ ਬੰਦਾ ਹੁੰਦਾ, ਇੱਕ ਅੰਮ੍ਰਿਤਧਾਰੀ ਗੁਰਸਿੱਖ ਬੰਦਾ ਹੁੰਦਾ, ਉਹ ਇਸ ਕੇਸ ਦੇ ਵਿੱਚ ਫਸ ਜਾਂਦਾ ਇਸ ਢੰਗ ਨਾਲ। ਅੱਜ ਕੇਸ ਉਲਟ ਹੋਣਾ ਸੀ, ਬਿਲਕੁਲ, ਪੂਰੀ ਸਿੱਖ ਕੌਮ ਨੇ ਉਹਦੇ ਖਿਲਾਫ਼ ਖੜਨਾ ਸੀ ਜੀ, ਪੂਰੇ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੇ ਮੰਦਾ ਚੰਗਾ ਬੋਲ ਕੇ ਉਹ ਤੋਂ ਮਾਫ਼ੀ ਵੀ ਮੰਗਵਾਉਣੀ ਸੀ, ਉਹ ਤੋਂ ਰਿਜ਼ਾਈਨ ਵੀ ਲੈਣਾ ਸੀ।
ਬਿਲਕੁਲ ਇਹ ਹੁੰਦਾ ਚੰਗੇ ਕਿਰਦਾਰ ਦੀ ਗੱਲ, ਚੰਗੇ ਸਿਸਟਮ ਦੀ ਗੱਲ, ਚੰਗੇ ਵਿਚਾਰਾਂ ਦੀ ਗੱਲ, ਜਿਹੜੀ ਉਹਨਾਂ ਨੂੰ ਉਹਨਾਂ ਦੇ ਧਰਮ ਵੱਲੋਂ, ਉਹਨਾਂ ਦੇ ਗੁਰੂ ਪੀਰਾਂ ਵੱਲੋਂ ਸਿਖਾਈ ਗਈ ਸੀ। ਜੀ ਪਰ ਜਿਹੜੀਆਂ ਕੈਮਿਊਨਿਸਟ ਵਿਚਾਰਾਂ ਪਾਰਟੀਆਂ ਨੇ, ਜਿਹੜੀਆਂ ਕੈਮਿਊਨਿਸਟ ਵਿਚਾਰਾਂ ਨੂੰ ਅਪਣਾਈਆਂ ਹੋਈਆਂ ਨੇ, ਜਿਹੜੀਆਂ ਮਾਰਕਸਵਾਦ ਨੂੰ ਅਪਣਾਈਆਂ ਹੋਈਆਂ ਨੇ, ਉਹਨਾਂ ਵਾਸਤੇ ਗੱਲ ਬੜੀ ਛੋਟੀ ਆ। ਉਹ ਤਾਂ ਕਹਿੰਦੇ ਨੇ ਔਰਤ ਵਸਤੂ ਆ, ਜਿੱਥੇ ਮਰਜ਼ੀ ਬਿਲਕੁਲ ਜਾ ਸਕਦੀ ਆ, ਰਾਈਟ। ਉਹਦੇ ਬੱਚੇ ਸਰਕਾਰ ਦੇ ਨੇ, ਜਿੰਨੇ ਮਰਜ਼ੀ ਪੈਦਾ ਕਰੀ ਜਾਵੇ ਸਰਕਾਰ ਦਊਗੀ, ਉਹ ਜਿੱਥੇ ਮਰਜ਼ੀ ਤੁਰੀ ਫਿਰੇ ਅਤੇ ਉਸਨੂੰ ਜਿਵੇਂ ਮਰਜ਼ੀ ਬੰਦਾ ਭੋਗੀ ਜਾਵੇ। ਜਿਹੜੇ ਇਸ ਵਿਚਾਰ ਦੇ ਧਾਰਨੀ ਨੇ, ਉਹ ਫਿਰ ਇਸ ਚੀਜ਼ ਦੀ ਸਪੋਰਟ ਕਰਦੇ ਨੇ। ਤੇ ਫਿਰ ਹੁਣ ਇਸ ਦਾ ਹੱਲ ਤਾਂ ਇੱਕੋ ਇੱਕ ਬਚ ਗਿਆ ਜੀ ਕਿ ਬਈ ਇਹੋ ਜਿਹੇ ਲਾਣੇ ਬਾਣੇ ਤੋਂ ਆਪਣੇ ਵਿਦਿਅਕ ਅਦਾਰਿਆਂ ਨੂੰ ਸਾਨੂੰ ਮੁਕਤ ਕਰਾਉਣਾ ਪੈਣਾ। ਹਾਂਜੀ, ਮੁਕਤ ਕਰਾਉਣਾ ਪੈਣਾ ਇਸ ਤੋਂ। ਔਰ ਇਸ ਦਾ ਮੁਕਤ ਕਰਾਉਣ ਦਾ ਸਭ ਤੋਂ ਇੰਪੋਰਟੈਂਟ ਤਰੀਕਾ, ਮੈਂ ਇਹ ਸਮਝਦਾ, ਇਹ ਅੱਜ ਨਹੀਂ, ਜੀ ਅੱਜ ਤੋਂ 40 ਸਾਲ ਪਹਿਲਾਂ ਹੋਣਾ ਚਾਹੀਦਾ ਸੀ ਕਿ ਹਰੇਕ ਸਕੂਲ, ਹਰੇਕ ਕਾਲਜ ਦੇ ਵਿੱਚ ਜਿਹੜੇ ਵਿਦਿਆਰਥੀ ਹੁੰਦੇ ਨੇ, ਉਹਨਾਂ ਦੇ ਮਾਂ ਬਾਪ ਦੀ ਇੱਕ ਕਮੇਟੀ ਹੋਣੀ ਚਾਹੀਦੀ ਹੈ, ਜੀ ਜਿਹੜੀ ਮਹੀਨੇ 'ਚ ਜਾਂ 2 ਮਹੀਨਿਆਂ ਬਾਅਦ ਮਿਲੇ। ਉਸ ਕਮੇਟੀ ਦੇ ਬੰਦੇ ਕਾਲਜ ਦੇ ਵਿੱਚ ਜਾਣ, ਕਾਲਜ ਦਾ ਨਿਰੀਖਣ ਕਰਨ, ਬੱਚਿਆਂ ਨਾਲ ਮੀਟਿੰਗਾਂ ਕਰਨ, ਬੱਚਿਆਂ ਤੋਂ ਉਹਨਾਂ ਦੇ ਦੁੱਖ ਤਕਲੀਫ ਉਹਨਾਂ ਦੀਆਂ ਗੱਲਾਂ ਸੁਣ ਸਮਝਣ, ਤਾਂ ਕਿ ਇਹ ਜੇ ਮਾਸਟਰ ਕੁਛ ਕਰਨ ਉਸ ਤੋਂ ਪਹਿਲਾਂ ਨੱਪੇ ਜਾਣ। ਜੀ ਉਹਦੇ ਵਿੱਚ ਵਿਦਿਆਰਥੀਆਂ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਆਪਣੇ ਬਣੀਆਂ ਹੁੰਦੀਆਂ ਨੇ, ਕਾਲਜਾਂ ਦੇ ਵਿੱਚ ਖਾਸ ਤੌਰ ਤੇ ਬਣਦੀਆਂ ਨੇ, ਵਿਦਿਆਰਥੀ ਤੇ ਮਾਂ ਬਾਪਾਂ ਦੀ ਸਾਂਝੀ ਇੱਕ ਕਮੇਟੀ ਵੀ ਹੋਣੀ ਚਾਹੀਦੀ ਆ, ਜਿਹੜੀ ਕੰਸਿਸਟੈਂਟਲੀ ਮਿਲੇ। ਦੇਖੋ ਸਾਡੇ ਸਮੇਂ ਤਾਂ ਬੜੀ ਦੂਰ ਦੂਰ ਤੋਂ, ਹੁਣ ਤਾਂ ਕਾਲਜ ਸਕੂਲ ਬਹੁਤ ਜ਼ਿਆਦਾ ਖੁੱਲ੍ਹ ਕੇ ਸੁਣਨ 'ਚ ਆਉਂਦਾ। ਸਾਡੇ ਸਮੇਂ ਤਾਂ ਬੜੀ 35-35, 40-40 ਕਿਲੋਮੀਟਰ ਤੋਂ ਬੱਚੇ ਜਿਹੜੇ ਸੀ ਪਿੰਡਾਂ ਤੋਂ ਪੜ੍ਹਨ ਆਉਂਦੇ ਹੁੰਦੇ ਸੀ ਬੱਸਾਂ ਦੇ ਵਿੱਚ ਚੜ੍ਹ ਚੜ੍ਹ ਕੇ। ਬਿਲਕੁਲ ਉੱਥੋਂ ਦੇ ਪੇਰੈਂਟਸ ਨੂੰ, ਮਾਂ ਬਾਪ ਨੂੰ, ਜਿਹੜੇ ਦੂਰ ਦੁਰਾਡੇ ਪਿੰਡਾਂ 'ਚ ਰਹਿੰਦੇ ਨੇ, ਉਹ ਕਮੇਟੀਆਂ ਦੇ ਹਿੱਸਾ ਨਹੀਂ ਬਣ ਸਕਦੇ। ਪਰ ਜਿਹੜੇ ਸ਼ਹਿਰਾਂ ਦੇ ਆਸ-ਪਾਸ ਰਹਿਣ ਵਾਲੇ ਲੋਕ ਨੇ, ਥੋੜ੍ਹੇ ਜਿਹੇ ਪੜ੍ਹੇ ਲਿਖੇ ਨੇ, ਸਮਝਦੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਹਿੱਸਾ ਬਣ ਕੇ ਇੱਕ ਕਮੇਟੀਆਂ ਬਣਨੀਆਂ ਚਾਹੀਦੀਆਂ ਨੇ। ਪੇਰੈਂਟਸ ਦੀ ਯੂਨੀਵਰਸਿਟੀ ਦੇ ਵਿੱਚ ਮਾਂ ਬਾਪ ਦੀ ਕਮੇਟੀ ਚਾਹੀਦੀ ਆ। ਹਰ ਸਾਲ ਉਹ ਕਮੇਟੀ ਬਦਲੇ, ਜਿਹੜੇ ਪੁਰਾਣੇ, ਜਿਹੜੇ ਸਟੂਡੈਂਟ ਨਿਕਲ ਜਾ ਰਹੇ ਨੇ, ਉਹਨਾਂ ਦੇ ਮਾਂ ਬਾਪ ਵਿੱਚੋਂ ਨਿਕਲ ਜਾਣ, ਜਾਂ ਜਿਹੜੇ ਸਮਾਜਿਕ ਵਲੰਟੀਅਰ ਨੇ, ਜਿਹੜੇ ਸਮਾਜਿਕ ਸਰਵਿਸ ਕਰਦੇ ਨੇ, ਸੋਸ਼ਲ ਕੰਮ ਕਰਦੇ ਨੇ, ਜੇ ਉਹ ਜੇ ਮਾਂ ਬਾਪ ਵਿੱਚ ਕਮੇਟੀ ਦੇ ਰਹਿੰਦੇ ਵੀ ਨੇ, ਉਹ ਰੱਖ ਲੈ ਜਾਣ, ਜਿਹੜੇ ਚੰਗੇ ਢੰਗ ਨਾਲ ਹੈਂਡਲ ਕਰ ਰਹੇ ਨੇ, ਤੇ ਉਹ ਹਰੇਕ ਬੱਚੇ ਦਾ ਨੰਬਰ, ਉਹਨਾਂ ਦੇ ਐਡਰੈਸ, ਉਹਨਾਂ ਦੇ ਮਾਂ ਬਾਪ ਦੀ ਜਾਣਕਾਰੀ ਉਸ ਕਮੇਟੀ ਨੂੰ ਹੋਵੇ, ਉਹ ਨਿਗਾਹ ਰੱਖਣ ਕੇ ਬੱਚੇ। ਉਹਦੇ ਨਾਲ ਫਰਕ ਇਹ ਵੀ ਪਊਗਾ ਵੀ ਜਿਹੜੇ ਬੱਚੇ ਵੀ ਗਲਤ ਦਿਸ਼ਾ ਵੱਲ ਜਾਂਦੇ ਨੇ, ਉਹ ਵੀ ਕੰਟਰੋਲ 'ਚ ਆਉਣਗੇ, ਬਿਲਕੁਲ ਕਿਉਂਕਿ ਉਹਨਾਂ ਨੂੰ ਪਤਾ ਹੋਊਗਾ ਕਿ ਕੋਈ ਬੰਦਾ ਉਹਨਾਂ ਤੇ ਨਿਗਾਹ ਰੱਖ ਰਿਹਾ। ਇਸ ਦਾ ਸਭ ਤੋਂ ਵਧੀਆ ਤਰੀਕਾ ਇਹੀ ਆ ਕਿ ਸਮਾਜ ਨੂੰ, ਮਾਂ ਬਾਪ ਨੂੰ ਖੁਦ ਇਹ ਜ਼ਿੰਮੇਵਾਰੀ ਲੈਣੀ ਚਾਹੀਦੀ ਆ ਕਿ ਉਹਨਾਂ ਦੇ ਬੱਚੇ ਉਹਨਾਂ ਦੀ ਹੀ ਫਿਊਚਰ ਨੇ, ਉਹਨਾਂ ਦਾ ਭਵਿੱਖ ਨੇ, ਆਪਣੇ ਭਵਿੱਖ ਨੂੰ ਸਾਂਭਣ ਵਾਸਤੇ ਉਹਨਾਂ ਨੂੰ ਅੱਗੇ ਆਉਣਾ ਪਊਗਾ। ਪਰ ਇੱਥੇ ਇੱਕ ਖਤਰਾ ਹੋਰ ਹੈਗੀ ਹੈ ਜੀ, ਜਿਵੇਂ ਪੇਰੈਂਟ ਟੀਚਰ ਮੀਟਿੰਗ ਸਕੂਲਾਂ ਹੀ ਹੁੰਦੀ ਹੈ ਜੀ, ਮੈਂ ਵੀ ਜਾਂਦਾ ਆਉਂਦਾ ਰਿਹਾ। ਅਮੂਮਨ ਵਿਦਿਆਰਥੀਆਂ ਦਾ ਅਤੇ ਪੇਰੈਂਟਸ ਦਾ ਪਿਛਲੇ 50-60 ਸਾਲਾਂ ਵਿੱਚ ਇਸ ਲਾਣੇ ਨੇ ਮਾਇੰਡ ਹੀ ਇਹ ਬਣਾ ਦਿੱਤਾ ਕਿ ਤੁਸੀਂ ਸਿਰਫ ਹਾਂ ਹੀ 'ਚ ਹਾਂ ਮਿਲਾਉਣੀ ਹੈ, ਮੱਖੀ 'ਤੇ ਮੱਖੀ ਮਾਰਨੀ ਹੈ, ਸਭ ਅੱਛਾ ਹੀ ਕਹਿਣਾ, ਕਿਸੇ ਦੀ ਕੋਈ ਇਹ ਮਤਲਬ ਸਰਵੇਖਣ ਤਾਂ ਕਰਨਾ ਹੀ ਨਹੀਂ ਨਾ। ਬੁਰਾਈ ਵਾਲੀ ਗੱਲ ਤਾਂ ਬੜੀ ਦੂਰ ਦੀ ਹੋ ਗਈ। ਇਸ ਮਾਮਲੇ 'ਚ ਮੇਰੇ ਆਪਣੇ ਬੱਚਿਆਂ ਦੇ ਸਕੂਲ 'ਚ ਵੀ ਮੇਰੀ ਬੜੀ ਬਹਿਸਬਾਜ਼ੀ ਚੱਲਦੀ ਰਹੀ, ਈਵਨ ਪੇਰੈਂਟਸ ਨਾਲ ਵੀ। ਅਗਰ ਟੀਚਰ ਦੀ ਗਲਤੀ ਅਸੀਂ ਦੱਸਣੀ ਆ, ਬੱਚਿਆਂ ਦੀ ਦੱਸਣੀ ਪਈ ਆ, ਤੁਸੀਂ ਕੰਟਰੋਲ ਕਰੋ। ਤੇ ਜਿਹੜੇ ਪੇਰੈਂਟ ਟੀਚਰ ਮੀਟਿੰਗ 'ਚ 30-40 ਪਰਿਵਾਰ ਆਏ ਹੁੰਦੇ ਸੀ, ਉਹ ਸਾਰੇ ਹੀ ਸਾਡੇ ਅੰਗੇਂਸਟ ਖੜੇ ਹੋ ਜਾਂਦੇ ਸੀ ਜੀ, ਇੰਜ ਨਾ ਕਹੋ ਜੀ, ਇੰਜ ਨਾ ਕਹੋ ਜੀ, ਬਾਕੀ ਬੱਚਿਆਂ 'ਤੇ ਅਸਰ ਪੈ ਜਾਂਦਾ ਜੀ। ਤੇ ਆਹ ਜਿਹੜੀਆਂ ਨੀਤੀਆਂ ਇੱਥੇ ਯੂਨੀਵਰਸਿਟੀ 'ਚ ਵੀ ਹੁਣ ਦੇਖਣੀ ਚਾਹੀਆਂ, ਮੈਂ 1 ਮਿੰਟ 'ਚ ਬਸ ਫਿਰ ਆਪ ਜੀ ਨਾਲ ਆਉਂਦਾ, ਯੂਨੀਵਰਸਿਟੀ 'ਚ ਵੀ ਹੁਣ ਆਹੀ ਦੇਖਣੀ ਚਾਹਿਆ ਜੀ ਕਿ ਪੜ੍ਹੇ ਲਿਖੇ ਯੂਨੀਵਰਸਿਟੀ ਦੇ ਵਿਦਿਆਰਥੀ, ਯੂਨੀਵਰਸਿਟੀ 'ਚ ਵਿਦਿਆਰਥੀ, ਸਮਝਦਾਰ ਵਿਦਿਆਰਥੀ, ਗਿਆਨਵਾਨ ਹੀ ਪਹੁੰਚਦਾ,
यूनिवर्सिटी के विद्यार्थी भी स्टेटस को बनाई फिरते ने, कोई भी सच दे उपर टिकना नहीं चाहता, सच बोलना नहीं चाहता, झूठ का सारे साथ दे रहे ने। तो फिर साडा निकार जे इस पद्धर ते आ गया तो कमेटियां बना के भी मेरे ख्याल समाज नूं होर बहुत कुछ करना पड़ेगा। तुसी की कहना चाहते हो? मैं ये कहता सी कि डायरैक्ट एक तो होंगी डायरैक्ट पेरेंट टीचर मीटिंग, एक तो डायरैक्ट होंगी, एक होंगी पेरेंट्स की कमेटी बनी हो जी। सारे पेरेंट्स तो वो नहीं जाएंगे, वो कुछ चुनिंदा जेडे समझदार पढ़े लिखे कुछ कैपेबल पेरेंट्स ने जेडे आस पास रहेंगे ने जेडे यूनिवर्सिटी कॉलेज जा सकते ने वो जाएंगे। उन्होंने टीचर नाल बैठ के मीटिंग करने की लोड़ नहीं पैनी, उन्हों का काम तो हैगा कि निरीक्षण करना जी, ठीक है नी, कॉलेज जाओ निरीक्षण करो, बच्चों नू मिलो, बच्चों दिया प्रॉब्लम्स नू सुनो, ठीक है नी, बच्चों दिया प्रॉब्लम सुन के फिर जेड़ा कॉलेज का हैड आ या स्कूल का हैड आ ਉਹਨੂੰ ਮਿਲ ਵੀ ਭਾਈ ਤੁਹਾਡੇ ਸਟਾਫ ਦੇ ਵਿੱਚੋਂ ਸਾਨੂੰ ਆਹ ਸ਼ਰਾਰਤਾਂ ਮਿਲ ਰਹੀਆਂ ਨੇ, ਆਹ ਮਿਲ ਰਹੀਆਂ ਨੇ, ਤੁਹਾਨੂੰ ਬੱਚੇ ਦਾ ਨਾਂ ਲੈਣ ਦੀ ਲੋੜ ਨਹੀਂ ਹੈਗੀ, ਤੁਹਾਨੂੰ ਕਿਸੇ ਚੀਜ਼ ਦਾ ਨਾਂ ਲੈਣ ਦੀ ਲੋੜ ਨਹੀਂ ਹੈਗੀ, ਸਿਰਫ ਤੁਸੀਂ ਇਹ ਕਹਿਣਾ ਕਿ ਤੁਹਾਡੇ ਸਟਾਫ ਬਾਰੇ ਸਾਨੂੰ ਭਾਈ ਆਹ ਸ਼ਿਕਾਇਤਾਂ ਮਿਲ ਰਹੀਆਂ ਨੇ, ਅਸੀਂ ਖੁਦ ਆ ਰਹੇ ਹਾਂ ਇੱਥੇ, ਅਸੀਂ ਖੁਦ ਵੀ ਦੇਖ ਰਹੇ ਹਾਂ ਤੁਹਾਡਾ ਸਟਾਫ ਪੜ੍ਹਾਈ ਨਾਲੋਂ ਵੱਧ ਅਵਾਰਾਗਰਦੀ ਲੋਫਰਪਣ ਵਾਲੇ ਪਾਸੇ ਨੂੰ ਜਾ ਰਿਹਾ। ਯੂਨੀਵਰਸਿਟੀ ਚ ਜਾਂਦੇ ਸੀ ਉੱਥੇ ਪੜ੍ਹਨ ਵਾਲਾ ਮਾਹੌਲ ਤਾਂ ਹੁੰਦਾ ਨੀ ਸੀ, ਇੱਕ ਅਵਾਰਾ ਗਰਦੀ ਇੱਕ ਲੋਫਰ ਪੁਣੇ ਪੁਣੇ ਵਾਲਾ ਮਾਹੌਲ ਹੁੰਦਾ ਸੀ ਜੀ, ਰਾਈਟ, ਔਰ ਨਾ ਹੀ ਜਿਹੜੇ ਕਾਲਜ ਦੇ ਵਿੱਚ ਹੁੰਦੇ ਸੀ ਉੱਪਰਲੇ ਅਹੁਦੇ ਤੇ ਬੈਠੇ ਬੰਦੇ, ਪ੍ਰਿੰਸੀਪਲ ਸੀ, ਵਾਈਸ ਪ੍ਰਿੰਸੀਪਲ ਹੁੰਦਾ ਸੀ ਜਾਂ ਹੋਰ ਸਟਾਫ ਮੈਂਬਰ, ਉਹ ਕਿਸੇ ਚੀਜ਼ ਦੀ ਮਤਲਬ ਕੇਅਰ ਨਹੀਂ ਸੀ ਕਰਦੇ, ਜਿਵੇਂ ਗੱਡੀ ਚੱਲਦੀ ਸੀ ਚੱਲਦੀ ਸੀ, ਉਹਨਾਂ ਨੇ ਤਾਂ ਆਪਦੀ ਮੌਜ ਲੱਗੀ ਹੁੰਦੀ ਸੀ। ਅਸੀਂ ਆਪ ਦੇਖੇ ਨੇ ਆਪਣੀਆਂ ਸਹਿਪਾਠੀ ਟੀਚਰਾਂ ਵਾਸਤੇ ਗਲਤ ਕਮੈਂਟ ਕਰਦੇ, ਅਸੀਂ ਖੁਦ ਫੀਮੇਲ ਜਿਹੜਾ ਸਟਾਫ ਆ ਰੋਂਦਾ ਦੇਖਿਆ, ਉਹ ਕੁੜੀਆਂ ਰੋਂਦੀਆਂ ਦੇਖੀਆਂ ਨੇ ਕਿਉਂਕਿ ਉਹਨਾਂ 'ਤੇ ਗਲਤ ਕਮੈਂਟ ਹੁੰਦੇ ਸੀ। ਔਰ ਇਹ ਅੱਜ ਦੀ ਗੱਲ ਨਹੀਂ, ਅਸੀਂ ਤਾਂ 40-35 ਸਾਲ ਪਹਿਲਾਂ ਦੀ ਗੱਲ ਕਰ ਰਹੇ ਹਾਂ ਜੀ, ਰਾਈਟ, ਹੁਣ ਤਾਂ ਹਾਲਾਤ ਹੀ ਬਹੁਤ ਬਦਲ ਗਏ ਨੇ। ਮਤਲਬ ਉਹਨਾਂ ਬੱਚਿਆਂ ਬਾਰੇ ਸੋਚੋ ਕਿ ਉਹਨਾਂ ਨੂੰ ਆਪਣੀ ਕਿੰਨਾ ਕੰਪਰਮਾਈਜ਼ ਕਰਨੀ ਪੈ ਰਹੀ ਆਪਣੀ ਜ਼ਿੰਦਗੀ ਇਹਨਾਂ ਲੋਕਾਂ ਪਿੱਛੇ, ਕਿੰਨੀ ਕੁ ਪੀੜਾ ਮਾਨਸਿਕ ਪੀੜਾ ਦੇ ਵਿੱਚੋਂ ਉਹ ਲੰਘ ਰਹੀਆਂ ਹੋਣਗੀਆਂ। ਸੋ ਅੱਜ ਸਾਡੇ ਕੋਲ ਤਾਂ ਇਹੀ ਫਰਜ਼ ਬਣਦਾ, ਜਿਹੜੇ ਪੰਦਰੋਂ ਮਾਂ ਬਾਪ ਨੇ ਉਹਨਾਂ ਨੂੰ ਅੱਗੇ ਆਉਣਾ ਪੈਣਾ, ਜੇ ਉਹ ਅੱਗੇ ਆਪ ਨਹੀਂ ਆਉਂਦੇ ਫਿਰ ਉਹਨਾਂ ਦੀ ਮਦਦ 'ਤੇ ਹੋਰ ਕਿਸੇ ਨੇ ਨਹੀਂ ਆਉਣਾ, ਫਿਰ ਤਾਂ ਜੋ ਡਾਕਟਰ ਸੁਰਜੀਤ ਵਰਗੇ ਕਰਨਗੇ, ਮਤਲਬ ਮੰਨ ਲਓ ਵੀ ਫਿਰ ਉਹ ਉਸਨੂੰ ਉਹਨਾਂ ਦੀ ਇੱਕ ਇਹ ਕਹਿ ਲਓ ਵੀ ਉਹਨਾਂ ਨੂੰ ਇਹ ਇੱਕ ਲਗਜ਼ਰੀ ਮਿਲੀ ਆ, ਉਹਨਾਂ ਦਾ ਹੱਕ ਆ ਇਹ, ਅਤੇ ਉਹ ਆਪਣਾ ਹੱਕ ਜਿਤਾ ਰਹੇ ਨੇ, ਉਹਨਾਂ ਦੇ ਰਾਈਟਸ ਨੇ ਜਿਹੜੇ ਉਹਨਾਂ ਨੂੰ ਮਿਲੇ ਹੋਏ ਨੇ ਉਸ ਦਾ ਫਾਇਦਾ ਉਠਾ ਰਹੇ ਨੇ, ਔਰ ਤੁਸੀਂ ਚੁੱਪ ਕਰਕੇ ਉਹਨਾਂ ਨੂੰ ਮੌਕਾ ਦੇ ਰਹੇ ਹੋ, ਅਤੇ ਇੱਦਾਂ ਦੇ ਫਿਰ ਬੱਚੇ ਜਿਹੜੇ ਨੇ ਸੁਸਾਈਡ ਕਰਦੇ ਰਹਿਣਗੇ, ਬੱਚੇ ਭੁਗਤਦੇ ਰਹਿਣਗੇ, ਅਤੇ ਸਮਾਜ ਹੋਰ ਗਰਕਦਾ ਅਤੇ ਗਰਕਦਾ ਚਲਿਆ ਜਾਊਗਾ ਜੀ। ਬਹੁਤ ਬਹੁਤ ਧੰਨਵਾਦ ਸਰਦਾਰ ਇੰਦਰਜੀਤ ਸਿੰਘ ਜੀ ਇਸ ਚਰਚਾ ਲਈ, ਇਹ ਚਰਚਾ ਬੜੀ ਜ਼ਰੂਰੀ ਸੀ ਕਿਉਂਕਿ ਅੱਜ ਦਾ ਸਭ ਤੋਂ ਵੱਡਾ ਵਿੱਦਿਅਕ ਅਦਾਰਿਆਂ ਅਤੇ ਸਮਾਜ ਦੇ ਅੱਗੇ ਸਭ ਤੋਂ ਵੱਡਾ ਸਵਾਲ ਪੈਦਾ ਹੋ ਗਿਆ। ਸਵਾਲ ਦਾ ਜਿਹੜਾ ਸੰਜੀਦਾ ਪੱਖ ਹੈ ਉਹ ਹੋਰ ਵੀ ਜ਼ਿਆਦਾ ਗੰਭੀਰ ਹੈ ਕਿ ਬੱਚੇ ਸੱਚਾਈ ਲਈ ਸਾਹਮਣੇ ਨਹੀਂ ਆਏ, ਡਰ ਰਹੇ ਨੇ, ਮਾਂ ਪਿਓ ਵੀ ਬਾਕੀ ਸਾਹਮਣੇ ਨਹੀਂ ਆਏ, ਡਰ ਰਹੇ ਨੇ, ਅਤੇ ਆ ਜਿਹੜੇ ਚੰਮਦੀਆਂ ਚਲਾਉਣ ਵਾਲੇ ਮਾਰਕਸਵਾਦੀ ਲੋਕ ਨੇ ਇਹ ਜੱਫੇ ਮਾਰ ਕੇ ਬੈਠੇ ਨੇ, ਅਤੇ ਇਹ ਆਪਣੀ ਇਹ ਟੋਟਲ ਹੀ ਨਿਗਾਰੂ ਕਾਰਗਰਦੀ ਨੂੰ, ਉਸਾਰੂ ਕਾਰਗਰਦੀ ਦਿਖਾ ਕੇ ਵਿਭਚਾਰ ਨੂੰ ਵੀ ਸਦਾਚਾਰ ਬਣਾ ਕੇ ਅਤੇ ਨਿਆਂ ਨੂੰ ਅਨੈਤਿਕਤਾ ਨੂੰ ਵੀ ਨੈਤਿਕਤਾ ਬਣਾ ਕੇ ਪੇਸ਼ ਕਰਨ ਵਿੱਚ ਸਫਲ ਹੋ ਰਹੇ ਨੇ। ਜੇ ਅਜਿਹੇ ਬੱਚੇ ਚੁੱਪ ਰਹਿਣਗੇ ਔਰ ਇੰਝ ਹੀ
ਅਜਿਹੇ ਟੀਚਰ ਆਪਣੀ ਅਨੈਤਿਕਤਾ ਨੂੰ ਵੀ ਨੈਤਿਕਤਾ ਬਣਾ ਕੇ ਸਹੀ ਸਾਬਤ ਕਰਦੇ ਰਹਿਣਗੇ ਅਤੇ ਫਿਰ ਪੰਜਾਬ ਦਾ ਜਿਹੜਾ ਬੱਚਿਆਂ ਦਾ ਫਿਊਚਰ ਆ ਉਹ ਬਹੁਤ ਹੀ ਨਿਗਾਰੂ ਹੈ। ਜਿਵੇਂ ਜਸ਼ਨਦੀਪ ਨੇ ਸੁਸਾਈਡ ਨਹੀਂ ਕੀਤਾ ਠੀਕ ਹੈ, ਪਰ ਉਹਦਾ ਹੈ ਕਤਲ ਹੀ, ਕਿਉਂਕਿ ਜਿਸ ਡਿਪਰੈਸ਼ਨ, ਜਿਸ ਸਟ੍ਰੈਸ ਵਿੱਚ, ਜਿਸ ਮਾਨਸਿਕ ਪੀੜਾ ਵਿੱਚ ਉਹ ਪਹੁੰਚਾਈ ਗਈ, ਜਿਸ ਕਰਕੇ ਉਸਨੂੰ ਸਾਰਾ ਕੁਛ ਹੋਇਆ, ਉਸ ਦਾ ਦੋਸ਼ੀ ਉਹ ਯੂਨੀਵਰਸਿਟੀ ਦਾ ਵਾਤਾਵਰਣ ਹੀ ਹੈ। ਔਰ ਉਹ ਵਾਤਾਵਰਣ, ਜਿਸ ਵਾਤਾਵਰਣ ਵਿੱਚ ਬੱਚੇ ਬੱਚੀਆਂ ਸ਼ਰੇਆਮ ਕਹਿ ਰਹੀਆਂ ਨੇ ਕਿ ਜੇ ਇੱਕ ਬੱਚੀ ਕਹਿ ਰਹੀ ਹੈ ਕਿ ਮੈਨੂੰ ਮੈਂਸਜ ਪ੍ਰੋਬਲਮ ਹੈ, ਅਤੇ ਉਹੀ ਅਧਿਆਪਕ ਜਿਸ 'ਤੇ ਦੋਸ਼ ਲੱਗੇ ਨੇ ਸ਼ਰੇਆਮ ਕਹਿ ਰਿਹਾ ਮੇਰੇ ਕੋਲ ਆ ਜਾਈ ਤੇਰਾ ਪੱਕਾ ਇਲਾਜ ਕਰ ਦੂੰ, ਕਦੇ ਫਿਰ ਬਿਮਾਰੀ ਨਹੀਂ ਆਉਣੀ। ਤੁਸੀਂ ਕੀ ਹੁਣ ਇਹ ਗੱਲ ਵੀਸੀ ਨੂੰ ਬੱਚਿਆਂ ਨੂੰ ਕਹਿੰਦੇ ਹੋਏ ਮੈਂ ਖੁਦ ਸੁਣੀ ਹੈ ਵੀਡੀਓ ਵਿੱਚ, ਪਰ ਵੀਸੀ ਕਹਿ ਰਿਹਾ ਨਹੀਂ ਤੁਸੀਂ ਮੈਨੂੰ ਲਿਖਤ ਵਿੱਚ ਦਿਓ, ਔਰ ਬੱਚੀ ਕਹਿ ਰਹੀ ਹੈ ਅੱਗੋਂ ਕਿ ਜੇ ਤੁਹਾਡੀ ਬੇਟੀ ਇਹ ਚੀਜ਼ ਕਹੇਗੀ ਤਾਂ ਤੁਸੀਂ ਕੀ ਲਿਖਤ ਵਿੱਚ ਮੰਗੋਗੇ? ਔਰ ਫਿਰ ਉਹ ਡੋਰ ਪੋਰ ਜਿਹਾ ਬਸ ਇੱਕੋ ਗੱਲ 'ਤੇ ਟਿਕਿਆ ਹੋਇਆ। ਅਤੇ ਜੇ ਅਜਿਹੇ ਵਾਤਾਵਰਣ ਨੂੰ ਸੁਧਾਰਨਾ ਹੈ ਤਾਂ ਸਰਦਾਰ ਇੰਦਰਜੀਤ ਸਿੰਘ ਜੀ ਦੇ ਸੁਜੈਸ਼ਨ 'ਤੇ ਸਾਨੂੰ ਤੁਰਨਾ ਹੋਏਗਾ ਕਿ ਆਪਣੀਆਂ ਸਮਾਜਿਕ ਕਮੇਟੀਆਂ ਬਣਾਈਏ ਅਤੇ ਆਪੋ ਆਪਣੇ ਜਿੰਨੇ ਵੀ ਪ੍ਰਾਇਮਰੀ ਸਕੂਲ ਤੋਂ ਲੈ ਕੇ ਯੂਨੀਵਰਸਿਟੀ ਪੱਧਰ ਤੱਕ ਦੇ ਸਕੂਲਾਂ 'ਤੇ ਉਹ ਸਮਾਜਿਕ ਕਮੇਟੀਆਂ ਦੀ ਨਿਗਰਾਨੀ ਦੇਈਏ, ਬੜੀ ਜ਼ਰੂਰੀ ਹੈ। ਅਤੇ ਉਹਨਾਂ ਨੂੰ ਪੂਰੀ ਸੋਵਰਨਿਟੀ ਹੋਏ ਆਉਣ ਜਾਣ ਦੀ, ਤਾਂ ਹੀ ਫਾਇਦਾ, ਨਹੀਂ ਤਾਂ ਆਪਣੇ ਨਾਲ ਆਪਣੇ ਬੰਦੇ ਲਾ ਦਿੰਦੇ ਨੇ ਅਤੇ ਕਿਸੇ ਨੂੰ ਮਿਲਣ ਨਹੀਂ ਦਿੰਦੇ, ਉਹਦਾ ਕੋਈ ਫਾਇਦਾ ਨਹੀਂ ਹੋਣਾ। ਇਹ ਇੱਕੋ ਇੱਕ ਹੱਲ ਹੈ। ਮੈਂ ਇੱਕ ਡੀਮ ਯੂਨੀਵਰਸਿਟੀ, ਮੇਰੇ ਘਰ ਦੇ ਬਿਲਕੁਲ ਨੇੜੇ ਦੋ ਯੂਨੀਵਰਸਿਟੀਆਂ ਨੇ, ਸੱਜੇ ਔਰ ਖੱਬੇ, ਅੱਗੇ ਵੀ ਅਤੇ ਪਿੱਛੇ ਵੀ। ਮੈਂ ਜਿਸ ਵੇਲੇ ਉਹਨਾਂ ਦੇ ਹਾਲਾਤ ਦੇਖਦਾ, ਅਤੇ ਮੈਂ ਇੱਕ ਦੋ ਵਾਰੀ, ਕਿਉਂਕਿ ਕੁਛ ਇੱਕ ਉੱਥੇ ਯਾਰ ਦੋਸਤ ਵੀ ਨੇ, ਉਹਨਾਂ ਨੂੰ ਮੈਂ ਗੱਲ ਕਹੀ, ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰਾਂਗਾ ਵੀਡੀਓ ਦੀ। ਔਰ ਇਹ ਸਾਰੀ ਗੱਲ ਤੁਹਾਡੇ ਵਾਸਤੇ ਬੜਾ ਲੰਬਾ ਸੰਦੇਸ਼ ਦੇ ਜਾਂਦੀ ਹੈ। ਮੈਂ ਉਹਨਾਂ ਨੂੰ ਕਿਹਾ ਕਿ ਬਈ ਬੱਚੀਆਂ ਜਿਹੋ ਜਿਹੀਆਂ ਕੱਪੜੇ ਪਾ ਕੇ, ਅਸੀਂ ਹੀਰੋਇਨਾਂ ਵੀ ਨਹੀਂ ਦੇਖਦੇ, ਉਸ ਤੋਂ ਵੀ ਮਾੜੇ ਕੱਪੜੇ ਤੁਹਾਡੇ ਯੂਨੀਵਰਸਿਟੀ 'ਚ ਪਾ ਰਹੀਆਂ ਨੇ, ਅਤੇ ਸ਼ਰੇਆਮ ਸ਼ਰਾਬ ਵੀ ਚੱਲ ਰਹੀ ਹੈ ਅਤੇ ਬੀਅਰ ਵੀ ਚੱਲ ਰਹੀ ਹੈ, ਅਤੇ ਤੁਸੀਂ ਕੰਟਰੋਲ ਕਿਉਂ ਨਹੀਂ ਕਰਦੇ? ਅਤੇ ਉਹ ਕਾਮਰੇਡ ਅਧਿਆਪਕ ਦਾ ਜਵਾਬ ਸੀ ਕਿ ਅਸੀਂ ਸਟਾਫ ਨੂੰ ਕਿਹਾ ਹੋਇਆ ਕਿ ਬੱਚਿਆਂ ਨੂੰ ਕਿਸੇ ਚੀਜ਼ ਦੀ ਤਕਲੀਫ ਨਹੀਂ ਹੋਣੀ ਚਾਹੀਦੀ, ਕਿ ਉਹ ਆਪਣੇ ਮਾਂ ਪਿਓ ਨੂੰ ਕੋਈ ਸ਼ਿਕਾਇਤ ਕਰਨ, ਕਿਉਂਕਿ ਇਹ ਆਉਂਦੇ ਨੇ ਤਾਂ ਹੀ ਸਾਡੀਆਂ ਯੂਨੀਵਰਸਿਟੀਆਂ ਚੱਲਦੀਆਂ ਨੇ ਅਤੇ ਤਾਂ ਹੀ ਸਾਨੂੰ ਤਨਖਾਹਾਂ ਮਿਲਦੀਆਂ ਨੇ। ਇਹਨਾਂ ਨੇ ਜੋ ਕਰਨਾ ਇਹਨਾਂ ਨੂੰ ਕਰਨ ਦਿਓ। ਇੱਥੇ ਆ ਕੇ ਸਾਡੇ ਵਿੱਦਿਅਕ ਅਦਾਰੇ ਵਿੱਚ ਖੜੋਤ ਆ ਗਈ ਜੇ, ਗਿਆਨ ਕੋਈ ਨਹੀਂ ਜੇ, ਪਿਛਲੇ 50 ਸਾਲਾਂ ਦਾ ਬੜੀਆਂ ਸੋਸ਼ਲ ਮੀਡੀਆ 'ਤੇ ਪੋਸਟਾਂ ਪਈਆਂ ਨੇ ਕਿ ਯੂਨੀਵਰਸਿਟੀਆਂ ਦਿਖਾਉਣ ਤਾਂ ਸਹੀ, ਉਹਨਾਂ ਦੇ ਰਿਸਰਚ ਦੇ ਕੰਮ ਹੈ ਕੀ ਅੱਗੇ ਵਧਾਇਆ ਉਹਨਾਂ ਨੇ? ਕਹਿਣ ਨੂੰ ਕੁਛ ਵੀ ਨਹੀਂ ਜੇ, ਸਿਫਰ ਹੈ ਕੰਪਲੀਟਲੀ। ਜਿਹੜੀ ਜਸ਼ਨਦੀਪ ਕੌਰ ਨੇ ਸਟ੍ਰੈਸ 'ਚ ਆ ਕੇ ਬਿਮਾਰੀ, ਸਟ੍ਰੈਸ ਦੀ ਬਿਮਾਰੀ ਨਾਲ ਅਤੇ ਟੈਨਸ਼ਨ ਨਾਲ ਜਿਹੜੀ ਉਹਦੀ ਮੌਤ ਹੋਈ ਹੈ, ਉਹ ਬੱਚੀ ਹਾਇਰ ਸੈਕੰਡਰੀ ਮਤਲਬ ਪਲੱਸ ਟੂ ਵਿੱਚ ਪੰਜਾਬ ਵਿੱਚੋਂ ਤੀਜੇ ਨੰਬਰ 'ਤੇ ਟਾਪਰ ਸੀ, ਅਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਉਹਨੂੰ ਅਵਾਰਡ ਵੀ ਦਿੱਤਾ ਸੀ, ਸਨਮਾਨ ਵੀ ਕੀਤਾ ਸੀ। ਅਤੇ ਹੁਣ ਜਿਸ ਵੇਲੇ ਇੰਨਾ ਸਾਰਾ ਕੁਛ ਹੋ ਗਿਆ, ਕਿਸੇ ਮੁੱਖ ਮੰਤਰੀ ਦਾ, ਕਿਸੇ ਐਜੂਕੇਸ਼ਨ, ਹਾਇਰ ਐਜੂਕੇਸ਼ਨ, ਲੋ ਐਜੂਕੇਸ਼ਨ ਮਿਨਿਸਟਰ ਦਾ, ਕਿਸੇ ਵਿਧਾਇਕ ਦਾ, ਔਰ ਕਿਸੇ ਵੀ ਵਿੱਦਿਆ ਨਾਲ ਜੁੜੇ ਹੋਏ ਵਿਅਕਤੀ ਦਾ ਆਉਣ ਵਾਲੀ ਨਸਲ ਦੇ ਭਵਿੱਖ ਵਾਸਤੇ ਇੱਕ ਵੀ ਬਿਆਨ ਨਾ ਆਉਣਾ, ਔਰ ਇਹਨਾਂ ਨੂੰ ਬਿਲਕੁਲ ਅਵਾਰਿਆਂ ਕਣ ਛੱਡ ਦੇਣਾ, ਇਸ ਮੁੱਦੇ ਨੂੰ ਇਹ ਦਰਸਾਉਂਦਾ ਹੈ ਕਿ ਸਾਡੀ ਜਿਹੜੀ, ਅਸੀਂ ਕਹੀ ਜਾਂਦੇ ਹਾਂ ਕਿ ਦਿੱਲੀ ਦੀ ਐਜੂਕੇਸ਼ਨ ਨੀਤੀ ਅਸੀਂ ਲਿਆਵਾਂਗੇ, ਉਹ ਕੋਈ ਨੀਤੀ ਨਹੀਂ ਹੈ, ਉਹ ਸਾਡੇ ਕੋਲ ਕੋਈ ਆਧਾਰ ਨਹੀਂ ਹੈ, ਸਾਡੇ ਕੋਲ ਕੁਛ ਵੀ ਨਹੀਂ ਹੈ, ਅਤੇ ਅਸੀਂ ਆਪਣੇ ਹਾਲ 'ਤੇ ਵਿੱਦਿਅਕ ਅਦਾਰੇ ਛੱਡੇ ਹੋਏ ਨੇ। ਅਤੇ ਵਿੱਦਿਅਕ ਅਦਾਰਿਆਂ ਦਾ ਹਾਲ ਇਹ ਹੈਗਾ ਕਿ ਬੱਚੇ ਆ ਕੇ ਜੋ ਮਰਜ਼ੀ ਕਰਨ ਕਰਨ ਦਿਓ, ਉਹਨਾਂ ਨੂੰ ਪੂਰੀ ਖੁੱਲ੍ਹ ਦਿਓ, ਉਹਨਾਂ ਨੂੰ ਕੋਈ ਟੋਕੋ ਨਾ,
ਕੁਛ ਵੀ ਨਾ ਕਰੋ ਤਾਂ ਜੋ ਸਾਡੀਆਂ ਤਨਖਾਹਾਂ ਅਤੇ ਸਾਡੀ ਅਯਾਸ਼ੀ ਚੱਲਦੀ ਰਹੇ। ਮੈਂ ਸਰਦਾਰ ਇੰਦਰਜੀਤ ਸਿੰਘ ਜੀ ਦਾ ਅੰਤ ਵਿੱਚ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਸਾਡੇ ਨਾਲ ਇਸ ਸੰਜੀਦਾ ਮਸਲੇ 'ਤੇ ਗੰਭੀਰ ਚਰਚਾ ਕੀਤੀ ਹੈ। ਚਰਚਾ ਦੇ ਤੁਸੀਂ ਵੀ ਦਰਸ਼ਕੋ ਭਾਗ ਬਣੇ ਹੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਇਸ ਨੂੰ ਸਮਾਜਿਕ ਸੁਧਾਰ ਦੇ ਹਿਸਾਬ ਨਾਲ, ਵਿੱਦਿਅਕ ਮਿਆਰ ਦੇ ਹਿਸਾਬ ਨਾਲ ਜ਼ਰੂਰ ਲਿਆ ਜੇ ਅਤੇ ਅਮਲ ਕਰਿਆ ਜੇ, ਸ਼ੇਅਰ ਕਰਨ ਦੀ ਕਿਰਪਾ ਕਰਿਆ ਜੇ। ਸਰਦਾਰ ਇੰਦਰਜੀਤ ਸਿੰਘ ਜੀ, ਧੰਨਵਾਦ ਸਹਿਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।